ਸਤਿਗੁਰੂ ਗੁਰੂ ਅਰਜੁਨ ਦੇਵ ਮਹਾਰਾਜ ਉਹਨਾਂ ਨੇ ਸਾਡੇ ਤੇ ਬਹੁਤ ਵੱਡਾ ਪਰ ਉਪਕਾਰ ਕੀਤਾ ਹੈ। ਸੱਚੇ ਪਾਤਸ਼ਾਹ ਉਹਨਾਂ ਦੀ ਬਾਣੀ ਦੀ ਹੀ ਵਿਚਾਰ ਆਪਾਂ ਸ਼ੁਰੂ ਕੀਤੀ ਹੈ। ਸਭ ਤੋਂ ਪਹਿਲਾਂ ਕਿ ਗੁਰੂ ਅਰਜੁਨ ਦੇਵ ਪਹਿਲੇ ਪਾਤਸ਼ਾਹ ਨੇ ਕਿ ਜਿਨ੍ਹਾਂ ਦਾ ਜਦੋਂ ਆਗਮਨ ਹੋਇਆ ਉਸ ਵਕਤ ਧੰਨ ਗੁਰੂ ਅਮਰਦਾਸ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਤਕਰੀਬਨ 11 ਸਾਲ ਗੁਰੂ ਅਮਰਦਾਸ ਜੀ ਦੀ ਛਤਰ ਛਾਇਆ ਹੇਠ ਗੁਰੂ ਅਰਜੁਨ ਦੇਵ ਮਹਾਰਾਜ ਜੀ ਦੀ ਪਰਵਰਿਸ਼ ਹੋਈ ਹੈ। ਤੇ ਕਿਸ ਧਰਤੀ ਤੇ? ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਦਾਸ ਬੇਨਤੀ ਕਰਦਾ, ਜਦੋਂ ਵੀ ਗੋਇੰਦਵਾਲ ਸਾਹਿਬ ਆਪ ਜੀ ਜਾਓ, ਜਿੱਥੇ ਬੌਲੀ ਸਾਹਿਬ ਆਪਾਂ ਮੱਥਾ ਟੇਕਨੇ ਆ, ਅਕੀਦਾ ਸ਼ਰਧਾ ਹੈ, ਉੱਥੇ ਸਤਿਗੁਰਾਂ ਦੇ ਨਿਵਾਸ ਅਸਥਾਨ ਤੇ ਜ਼ਰੂਰ ਜਾਇਓ, ਜਿਹਨੂੰ ਚੁਬਾਰਾ ਸਾਹਿਬ ਕਿਹਾ ਜਾਂਦਾ ਹੈ। ਬੰਦਗੀ ਕਰਨ ਵਾਲਾ ਉੱਥੇ ਬੈਠ ਕੇ ਦੇਖੇ ਉਸ ਚੁਬਾਰੇ ਸਾਹਿਬ ਦੀ ਧਰਤੀ ਤੇ ਕਿੰਨੀ ਬਰਕਤ ਹੈ। ਕਿਉਂਕਿ ਅਸੀਂ ਤਾਂ ਇੱਕ ਥਾਂ ਕਹਿੰਦੇ ਹਾਂ ਨਾ, ਉੱਥੇ ਗੁਰੂ ਅਰਜੁਨ ਦੇਵ ਜੀ ਦਾ ਆਗਮਨ ਹੋਇਆ, ਉੱਥੇ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਮਿਲੀ, ਉੱਥੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਪ੍ਰਭਪੁਰ ਪਿਆਨਾ ਕੀਤਾ, ਉਸੇ ਚੁਬਾਰੇ ਦੀ ਖਿੜਕੀ ਵਿੱਚੋਂ ਭਾਈ ਜੇਠਾ ਗੁਰੂ ਰਾਮਦਾਸ ਜੀ ਨੂੰ ਦੇਖ ਕੇ ਮਹਾਰਾਜ ਜੀ ਨੇ ਜਦੋਂ ਮਾਤਾ ਮਨਸਾ ਦੇਵੀ ਨੇ ਪੁੱਛਿਆ ਕਿ ਬੀਬੀ ਬੱਚੀ ਭਾਨੀ ਵਾਸਤੇ ਵਾਰ ਇਹੋ ਜਿਹਾ ਹੋਵੇ, ਉਸੇ ਖਿੜਕੀ ਚੋਂ ਵੇਖ ਕੇ ਕਿਹਾ ਸੀ ਇਹਦੇ ਵਰਗਾ, ਸਿਰਫ ਏਵੇ ਦੇ ਵਰਗਾ ਕੋਈ ਹੋਰ ਨਹੀਂ। ਕਿੱਥੋਂ? ਚੁਬਾਰਾ ਸਾਹਿਬ ਦੇ ਨਾਲ ਖੂਹ ਗੁਰਦੁਆਰਾ ਹੈ, ਜਿੱਥੇ ਖੂਹ ਹੈ ਬਾਹਰ, ਉਸ ਖੂਹ ਤੇ ਗੁਰੂ ਰਾਮਦਾਸ ਜਲ ਛਕਾ ਰਹੇ ਸਨ ਸੰਗਤਾਂ। ਮੈਂ ਆਪ ਨੂੰ ਬੇਨਤੀ ਕਰਾਂ, 11 ਸਾਲ ਦੇ ਕਰੀਬ ਸਤਿਗੁਰੂ ਮਹਾਰਾਜ ਉਹਨਾਂ ਦੇ ਨਾਨਾ ਗੁਰੂ ਜੀ ਦੀ ਅਸੀਸ ਨਾਲ ਬਤੀਤ ਹੋਏ। ਉਸ ਤੋਂ ਬਾਅਦ 7 ਸਾਲ ਪਿਤਾ ਗੁਰਦੇਵ ਗੁਰੂ ਰਾਮਦਾਸ ਜੀ ਦੀ ਛਤਰ ਛਾਇਆ ਹੇਠ ਬਤੀਤ ਹੋਏ। ਫਿਰ ਬੇਨਤੀ, ਜਨਮ ਤੋਂ ਲੈ ਕੇ 18 ਸਾਲ ਧੰਨ ਗੁਰੂ ਅਰਜੁਨ ਦੇਵ ਮਹਾਰਾਜ ਉਹਨਾਂ ਨੇ ਨਾਨਾ ਜੀ ਦੀ ਔਰ ਸਤਿਗੁਰੂ ਗੁਰਦੇਵ ਪਿਤਾ ਦੀ, ਇਉਂ ਕਹਿ ਲਓ ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਦੇ ਕਾਇਆ ਵਿੱਚ ਵਰਤਦੀ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਦੀ ਅਸੀਸ ਲਈ 18 ਸਾਲ ਦੀ ਉਮਰ 'ਚ, ਇਹ ਵੀ ਸਿਰਫ ਕਥਾ ਵਾਸਤੇ ਉਮਰ ਲਫ਼ਜ਼ ਅਸੀਂ ਵਰਤਨੇ ਹਾਂ, ਗੁਰੂ ਤੇ ਕਿਹੜਾ ਕਾਲ ਲਾਗੂ ਹੁੰਦਾ ਹੈ। ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਵਿਨਾਸੀ ਪੁਰਖ ਹੈ ਸਾਹਮਣੇ ਰਿਹਾ ਸਮਾਏ। ਹਰਬੰਸ ਜਗਤ ਜਾ ਸੰਚਰਿਓ, ਸੋ ਕਵਣ ਕਹੇ ਸ੍ਰੀ ਗੁਰੂ ਮੋਇਓ। ਗੁਰੂ ਤਾਂ ਹਮੇਸ਼ਾ, ਸਤਿਗੁਰ ਜਾਗਤਾ ਹੈ ਦੇਓ ਹਮੇਸ਼ਾ ਨਹੀਂ। ਪਰ ਫਿਰ ਮੈਂ ਬੇਨਤੀ ਕਰਾਂਗਾ, 18 ਸਾਲ ਦੀ ਉਮਰ 'ਚ ਧੰਨ ਗੁਰੂ ਅਰਜੁਨ ਦੇਵ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਤੇ 25 ਸਾਲ ਪੰਜਵੇਂ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਇਸ ਰਹਿਮਤ ਇਸ ਜੋਤ ਦੇ ਵਾਰਸ ਬਣ ਕੇ ਉਹਨਾਂ ਨੇ ਸਿੱਖੀ ਵੀ ਤੇ ਪੂਰੀ ਮਾਨਵਤਾ ਦਾ ਭਲਾ ਕੀਤਾ। 43 ਸਾਲ ਗੁਰੂ ਅਰਜੁਨ ਦੇਵ ਜੀ ਇਸ ਸੰਸਾਰ ਵਿੱਚ ਮ੍ਰਿਤ ਮੰਡਲ ਵਿੱਚ ਵਿਚਰੇ ਆ, ਤੇ ਸਭ ਤੋਂ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀ ਬਾਣੀ ਹੈ ਉਹ ਧੰਨ ਗੁਰੂ ਅਰਜੁਨ ਦੇਵ ਮਹਾਰਾਜ ਜੀ ਦੀ ਹੈ। ਇੱਕ ਹੋਰ ਬੇਨਤੀ ਇੱਕ ਵਾਰ ਮੈਂ ਇੱਥੇ ਅਰਜ਼ ਕੀਤੀ ਸੀ, ਮੈਂ ਉਹ ਅੱਜ ਦੁਹਰਾਉਣ ਲੱਗਾ ਮੈਂ ਕਿ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ 19 ਵਾਰੀ ਗੁਰੂ ਅਰਜਨ ਸਾਹਿਬ ਦਾ ਨਾਮ ਜਿਹੜਾ ਹੈ ਨਾ ਪੰਜਵੇਂ ਸਤਿਗੁਰਾਂ ਦਾ, ਉਹ ਅਰਜੁਨ ਦੇ ਰੂਪ 'ਚ ਹੈ। ਐੜਾ ਰਾਰਾ ਜੱਜੇ ਨੂੰ ਔਂਕੜ ਤੇ ਨੰਨਾ ਅਰਜੁਨ, ਇੱਕ ਵਾਰੀ ਅਰਜਨ ਆਇਆ ਹੈ। ਜਦੋਂ ਗੁਰੂ ਕੇ ਰਬਾਬੀ ਸਾਹਿਬ ਵਾਰ ਉਚਾਰਨ ਕਰਦੇ ਨੂੰ ਕਹਿੰਦੇ ਤਖ਼ਤ ਬੈਠਾ ਅਰਜਨ ਗੁਰੂ ਸਤਿਗੁਰ ਕਾ ਕਿਵੈ ਚੰਦੋਵਾ। ਭੱਟ ਸਾਹਿਬ ਜਿਹੜੇ ਨੇ, ਸਾਰੇ ਭੱਟਾਂ ਨੇ ਕਿਸੇ ਥਾਂ ਤੇ ਅਰਜਨ ਸ਼ਬਦ ਨਹੀਂ ਵਰਤਿਆ, ਉਹਨਾਂ ਨੇ ਅਰਜੁਨ ਹੀ ਵਰਤਿਆ, ਭਾਵਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਲਫ਼ਜ਼ ਅਰਜਨ ਹੀ ਵਰਤਿਆ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰ ਰਾਏ। ਪਰ ਮੈਂ ਬੇਨਤੀ ਕਰਾਂਗਾ, ਜਿੱਥੇ ਅਰਜੁਨ ਲਿਖਿਆ ਹੈ ਉਹ ਅਸੀਂ ਅਰਜੁਨ ਹੀ ਪੜ੍ਹਨਾ ਹੈ। ਉਹਦੇ ਅਰਥ ਨੇ, ਇਹ ਦੋ ਸ਼ਬਦ ਨੇ, ਅਰਜੁਨ, ਅਰ ਦਾ ਅਰਥ ਹੁੰਦਾ ਦੁਸ਼ਮਣ, ਤੇ ਜੁਨ ਦਾ ਅਰਥ ਹੁੰਦਾ ਜੁਨਣਾ। ਮੈਂ ਇੱਕ ਵਾਰ ਕੀਤੀ ਸੀ, ਮੈਂ ਜੂਝਣਾ ਨਹੀਂ ਕਹਿ ਰਿਹਾ, ਜੂਝਣ ਦਾ ਅਰਥ ਹੈ ਜਿਹੜਾ ਲੜ ਰਿਹਾ ਹੈ, ਤੇ ਜੁਨਣਾ ਦਾ ਅਰਥ ਹੈ ਜਿਹੜਾ ਕਾਮਯਾਬ ਹੋ ਗਿਆ, ਜਿੱਤ ਗਿਆ।
अर्जुन इहदा मतलब ओ सतगुरु जिन्हां ने सचमुच सारे फतेह पा चुके ने दुश्मनां दे उत्ते। मैं चलो लफ्ज फिर भी दुश्मन वरत रहा, उंज गुरु अर्जुन देव लई कोई दुश्मन नहीं। बिसर गई सब तात पर आई, जब ते साध संगत मोह पाई, ना को बैरी नहीं बेगाना, सगल संग हमको बनाई। पर अर्थ करांगे, सच है कि उन्होंने परोपकार किया। गुरमुखो गुरु ग्रंथ साहब की बाणी सानू दिती, ते उन्हां दी बाणी दा एक एक बचन खास करके, सारी बाणी वैसे तो पा रहे हो, सियाने लोग कहिंदे ने इह मिश्री दा पहाड़ है, इनू कितों भी चखोगे रस मिलेगा, पर शर्त चखण वाले दा मूँह कौड़ा ना होवे, उन्हूं बुखार ना चढ़िया होवे। क्योंकि जे आप ताप चढ़िया होवे ते मिठा भी कौड़ा लगता है, जे बंदा तंदुरुस्त होवे ते फिर कुछ कौड़ा नहीं लगता। वासना दा ताप ना अंदर होवे ते गुरु ग्रंथ साहिब दा कोई शब्द कोई तुक कितों भी पढ़ांगे, सचमुच गुरमुखो ओह धुर अंदर नूं मिठास बख्शदी है। मेरी अर्ज है, उस सतगुरु जी की बाणी असी तां लई सी, क्योंकि कोई संगत सिर्फ अज आई है, मैं तां थोड़ा जिस बारे बोल रहा, इस करके लई सी भी ये सलोक गुरु तेग बहादुर साहब के सलोकों तो पहला जदों संगत सुनती है तो अक्सर भाई साहब पाठी साहब ये भी लय विच पढ़ते हैं। इस करके सतगुरां दे दर्शन कर लिए सलोकां राही। तीन शलोक ने, पहला शलोक है टीचर मूल ना थुड़ी दो। तो चलो आप भाषा वाल नहीं जाना, जो मैं कह देंगा ये असल च दखने ना लेंदी पंजाबी है, पंजाब च नहीं अच बोली जाती, साडे पंजाब च, पर उधर पाकिस्तान च लेंदे पंजाब च अज भी बोली जाती है। तो गुरु ग्रंथ साहिब च सब तो ज़्यादा जिहड़ी पंजाबी है मैं भुला ना, वो लेंदी पंजाबी है। महाराज ने शब्द वरत्या टीचर, टीचर का अर्थ है उन्नी देर तक, टीचर का अर्थ करांगे उन्नी देर तक। मूल ना ना थोड़ी दो, याद रखियो इत्थे मूल का लफ्जी अर्थ जड़ नहीं, इत्थे मूल का अर्थ है उक्का भी नहीं, कदा चितनी जिन्हों आप कहने, जिवें आप कोई गल बंदा करदा आप कहने ये गल तो तू मूलों भुल जा कहने ना, हुण उत्थे मूल का अर्थ जड़ नहीं। इत्थे है टीचर मूल ना थोड़ी दो, उन्नी देर तक कदा चित बिल्कुल नहीं, तेनों घाटे पैने तू थुड़ना नहीं। फिर बेनती टीचर मूल ना थुड़ी दो, उन्नी देर तक तोटा नहीं आना थुड़ना नहीं। शर्त जिचर, जिचर का अर्थ है जिन्नी देर तक, आप किरपाल जिन्नी देर तक पार ब्रह्म परमेश्वर तेरे ते किरपालू है, चेते रखी तेनू कदाचित घाटे नहीं पैने, तेनू कदी भी तोटा नहीं आना, तेनू कदी थोड़ नहीं आनी, पर शर्त वह वाहगुरु तेरे ते किरपालू होवे। पर किस चीज़ का नहीं आना घाटा जी, क्योंकि पहला मैं एक एक अर्थ करी जाऊंगा, अगे अगे आप समय अनुसार व्याख्या। टीचर मूल ना थुड़ी दो, जिचर आप किरपाल, अगा है शब्द अखुट बाबा नानका। फिर बेनती जी, शब्द का लफ्जी अर्थ इत्थे कल्ले धन की गल नहीं चल रही, शब्द का अर्थ गुरबाणी, शब्द का अर्थ परमेश्वर का नाम, शब्द का अर्थ परमात्मा की सिफत सलाह। शब्द अखुट, एक शब्द है खुट, खुट का अर्थ खत्म हो जाना, अखुट अखुट का अर्थ जिन्हें कदी भी नाश नहीं होना, शब्द अखुट, ये अखुट है नखुट है, इन्हें कदी नहीं जाना। अगे महाराज कहने बाबा नानका, कई भावें सज्जने दे अर्थ बाबा नानका दे बाबा नानक करते हैं, इत्थे बाबा दा अर्थ भाई, हे भाई। फिर सुनियो अगे मैं आखरी अर्थ कर रहा, नानका दा अर्थ धन गुरु अर्जुन देव सच्चे पातशाह महाराज मेहर कर रहे, उपदेश देंदे आ। उन संप्रदायी अर्थ ये भी किए गए कि गुरु नानक साहब महाराज जी का जिक्र करके उन्होंने बख्शीश शब्द कभी नखुटना नहीं, ते च कोई शक भी नहीं। शब्द अखुट बाबा नानका, हे भाई शब्द का खजाना अखुट है। ते अगला बचन महाराज कहने एक काम करी, तू जिंदगी जे सुख मान लिया ना, अगे हजूर ने फरमाया खाहे इनू आप शक खर्च
जे आप छकिया ते इनू दूजियां विच वंड, खर्चदार ते दूजियां नू भी वंड। ते महाराज अगे शब्द कहिंदे ने, आ शब्द अखुट बाबा नानका खाए खर्च धन माल। आ जिहड़ा तैनू रब ने बंदगी दा, सिमरन दा, इबादत दा खजाना दिता है, रज के आप खा ते सारी जिंदगी तू दिन रात वंडी जाए, इन्हें नखुटना कोई नहीं, क्योंकि रब की सिफत का खजाना कभी नखुटदा नहीं होंदा। ना सिर्फ अखरी अर्थ पहला कीते ने, तिचर मूल ना थोड़ी दो, जिचर आप कृपाल, शब्द अखुट बाबा नानका खाए खर्च धन माल। आओ थोड़ी जोड़ी दी व्याख्या बाणी चो देखिए। साध संगत, गुरु ग्रंथ साहिब विच दुनियावी धन का भी जिक्र बहुत किया है, ते गुरु ग्रंथ साहिब दे विच उस धन का जिक्र किया जिहदा कदी टोटा नहीं आउंदा, कदी नखुटदा नहीं। हजूर सच्चे पातशाह जी की अमृत बाणी विच एक बचन कह, उंज वैसे सच्ची तो दसा, मानसिक बिरती बंदे दी भी जिन्ना पैसा मेरे को वध होगा ना, उन्नी मेरी दुनिया च जय जयकार होगी। पर गुरु ग्रंथ साहिब कहिंदे झूठ है, इज्जत शर्म धर्म इकले पैसे नाल नहीं रहिंदे। सच यह वे कि जे परमात्मा का नाम पल्ले नहीं, धन नहीं पड़ते ढक सकता। तो महाराज कहते जिदे कोल केवल दुनिया का धन है, उदू वड्डा मंगता कोई नहीं, तो जिस कोल रब की बंदगी सिमरन ते बाणी है, याद रखो उदू वड्डा बादशाह कोई नहीं। गुरु साहब का एक बचन कह जी, सर्म धर्म दोए नानका जे धन पल्लै पाए। इस थोड़ा जिहा अर्थ मैं नाल करी जाना वा जी, खिमा कर दिया जे, मैं साखी भी जरूर कोई ना कोई करांगा, पर मैं आप नूं रोज़ कह रहा, मेरा सब तो वध जोर यही है कि ईमानदारी नाल असी गुरु दे शब्द नूं संगत तक पहुँचा सकी। सर्म धर्म तो नानका जे धन पल्लै पाए, इंसान कोल जे परमात्मा की बंदगी का धन है, यदि इज्जत भी है, यदि पत भी है। सो धन मित्र ना कांडिए, जित सिर चोटा खाए, ते जिस दौलत नू कठिया करके सिर्फ दुखा दियां सट्टां, अपमान दी सट ते जमदूतां दी सट गए, महाराज कहिंदे ओ दौलत तेरा सवारेगी की। सर्म धर्म दो नानका जे तन पल्लै पाए, सो तन मित्र ना कांडिए, जित सिर चोटा खाए, जिन कै पल्लै धन वसै। सुनियो बेनती, लभ जिथे फिर धन है, जिन्हां दे कोल सिर्फ दुनिया का धन है, तिनका नौ फकीर, फकीर दा अर्थ हुंदा मंगता, जिस कोल सिर्फ दुनिया की दौलत है, ओतू वड्डा मंगता कोई नहीं। जिन कै पल्लै धन वसै तिनका नौ फकीर, जिन कै हिरदै तू वसै ते नर गुणी गहीर। जिन्हां दे सीने विच सत नाम वाहिगुरु वस जाए प्यारियो, साचे वे के ओतू वड्डा कोई अमीर नहीं। थोड़ा जिहा इसनूं होर अगे असीं बाणी च देखने, इह च कोई शक नहीं, पैसा बंदे की बोली बदल देंदा है, पैसा बंदे का सुभाव बदल देता है। तो पुराने लोग साढ़े गल कहते सन, जिदे घर दाने वो दे कमले भी सियाने। आ महाराज गुरु नानक साहब का वचन है एक, आत सैल नीच कर होए, महाराज जी दखण ओंकार, आत सैल आत दर्द पैसा, सैल दर दौलत, जे नीच तो नीच काम कोई करे ओदे कल पैसा होवे, ते महाराज कहिंदे वेखो ताकत बड़ी जबरदस्त इहदी, के धर्मी की दूजा की सारे ओदे सामने जाके झुकी जांदे। आत सैल नीच कर होए, आत देख दिवै निवै जिस दोए, आत होए ता मुगद सियाना, जिस कोल चार टके ने ओदी गल भी लोकी सच्ची हां जी करके सुनदे। ते चंगा बंदा इस दुनिया का म्यार, मैं कह रहा बाबा जी का नहीं, अगे असीं बाणी चो देखांगे, आत सैल नीच कर होए, आत देख लेवै जिस दोए, आत होए ता मुगद सियाना, जिदे कोल पैसा मूर्ख भी सियाना है, भगत भी कोना जग बोराना। इस तो अगली बेनती, मैं एक पक सिर्फ अजे रख रहा जी, दुनिया की दौलत, दुनिया का पैसा। कबीर साहब जी का एक बचन है, उन्होंने अमृत बाणी विच आंदा कि गरीब बंदे नूं किसने सन्मान देना है। वह बचन है, निर्धन आदर कोई ना दे, गरीब नूं किहड़ा सन्मान देंदा, सत्कार देंदा है जी। लाख जतन करे वो चेतना धरे,
ਜੇ ਗਰੀਬ ਬੰਦਾ ਲੱਖਾਂ ਯਤਨ ਕਰੇ ਵੀ ਮੈਂ ਅਮੀਰ ਨੂੰ ਖੁਸ਼ ਕਰ ਲਾਂ, ਮੈਂ ਇਹਨੂੰ ਪ੍ਰਸੰਨ ਕਰ ਲਾਂ, ਯਾਦ ਰੱਖਿਓ ਰੰਚਕ ਮਾਤਰ ਵੀ ਉਹ ਆਪਣੇ ਚਿੱਤ 'ਚ ਨਹੀਂ ਰੱਖਦਾ। ਮਹਾਰਾਜ ਕਹਿੰਦੇ ਉਹ 'ਤੇ ਅਸਰ ਹੀ ਕੋਈ ਨਹੀਂ। ਨਿਰਧਨ ਆਦਰ ਕੋਈ ਨਾ ਦੇ, ਲੱਖ ਯਤਨ ਕਰੇ ਉਹ ਚਿੱਤ ਨਾ ਧਰੇ, ਜੋ ਨਿਰਧਨ ਸਰਦਨ ਕਹਿ ਜਾਏ। ਜੇ ਕਿਤੇ ਅਮੀਰ ਬੰਦਾ ਗਰੀਬ ਬੰਦਾ ਅਮੀਰ ਦੇ ਘਰ ਚਲਾ ਜਾਏ, ਆਗੇ ਬੈਠਾ ਪੀਠ ਫਿਰਾਏ, ਕੋਈ ਤਵੱਜੋ ਨਹੀਂ ਦਿੰਦਾ, ਉਹਨੂੰ ਇਗਨੋਰ ਕਰ ਦਿੰਦਾ, ਆਗੇ ਬੈਠਾ ਪੀਠ ਫਿਰਾਏ। ਤੇ ਮਹਾਰਾਜ ਕਹਿੰਦੇ ਨੇ ਜੇ ਜੋ ਨਿਰਧਨ ਸਰਦਨ ਕਹਿ ਜਾਏ, ਆਗੇ ਬੈਠਾ ਪੀਠ ਫਿਰਾਏ, ਜੋ ਸਰਦਨ ਨਿਰਧਨ ਕਹਿ ਜਾਏ, ਦੀਆ ਆਦਰ ਲੀਆ ਬੁਲਾਏ। ਕਮਾਲ ਦੀ ਗੱਲ, ਉਹ ਅੱਗੇ ਲੈਣ ਚਲਾ ਜਾਂਦਾ, ਉਹ ਅੱਗੇ ਉਸ ਨੂੰ ਸਤਿਕਾਰ ਦਿੰਦਾ। ਤੇ ਗੁਰੂ ਸਾਹਿਬ ਕਹਿੰਦੇ ਨਿਰਧਨ ਸਰਦਨ ਦੋਨੋਂ ਭਾਈ ਪ੍ਰਭ ਕੀ ਕਲਾ ਨਾ ਮਿੱਟੀ ਜਾਈ। ਹੁਣ ਇੱਕੋ ਹੀ ਮਿੱਟੀ ਦੇ ਨੇ, ਇੱਕ ਮਾਂ ਬਾਪ ਦਾ ਖੂਨ ਹੈ, ਉਹ ਹੀ ਚਮਕ ਹੈ। ਨਿਰਧਨ ਸਰਦਨ ਦੋਨੋਂ ਭਾਈ ਪ੍ਰਭ ਕੀ ਕਲਾ ਨਾ ਮਿੱਟੀ ਜਾਈ। ਗੁਰਮਤਿ ਕਹਿ ਰਹੀ ਹੈ ਕਹਿ ਕਬੀਰ ਨਿਰਧਨ ਹੈ ਸੋਈ, ਜਾਂ ਕਹਿ ਹਿਰਦੈ ਰਾਮ ਨਾ ਹੋਈ। ਜਿਸ ਦੇ ਹਿਰਦੇ ਵਿੱਚ ਵਾਹਿਗੁਰੂ ਦਾ ਨਾਮ ਨਹੀਂ, ਉਦੋਂ ਵੱਡਾ ਗਰੀਬ ਕੌਣ ਹੋ ਸਕਦਾ। ਮੈਨੂੰ ਯਾਦ ਹੈ ਮਹਾਰਾਜ ਜਦੋਂ ਐਮਨਾਬਾਦ ਮਿਲੇ ਨਾ ਜੀ ਇਹਨੂੰ ਬਾਬਰ ਨੂੰ, ਤੇ ਕੁਝ ਸਤਰਾਂ ਐਸੀਆਂ ਨੇ ਜਿਹੜੀਆਂ ਗੁਰੂ ਗ੍ਰੰਥ ਸਾਹਿਬ 'ਚ ਨਹੀਂ, ਪਰ ਸਾਡੇ ਕੋਲ ਜਨਮ ਸਾਖੀਆਂ ਵਿੱਚੋਂ ਸਤਰਾਂ ਮਿਲ ਜਾਂਦੀਆਂ। ਜਦੋਂ ਮਹਾਰਾਜ ਜੀ ਦੀ ਉਸ ਅਜ਼ਮਤ ਨੂੰ ਤਾਕਤ ਨੂੰ ਦੇਖ ਕੇ ਉਹ ਝੁੱਕ ਗਿਆ, ਮਹਾਰਾਜ ਨੂੰ ਕੈਦ ਕੀਤਾ, ਬਾਬਰ ਕੋਲ ਆਇਆ। ਹੁਣ ਆਖਰ ਜੇਤੂ ਬੰਦਾ ਹੈ, ਕਹਿੰਦਾ ਜੀ ਦੱਸੋ ਕੁਛ, ਮੈਂ ਤੁਹਾਨੂੰ ਕੀ ਦੇਵਾਂ। ਮਹਾਰਾਜ ਦੇ ਬਚਨ ਸੁਣਨ ਵਾਲੇ ਸਨ, ਕਹਿਣ ਲੱਗੇ ਮੰਗਤਾ ਕੀ ਦੇ ਸਕਦਾ ਹੋਏ। ਇਹ ਜਨਮ ਸਾਖੀ ਦੇ ਬੋਲ ਨੇ। ਕਹਿ ਨਾਨਕ ਸੁਣ ਬਾਬਰ ਮੀਰ, ਕਹਿ ਨਾਨਕ ਸੁਣ ਬਾਬਰ, ਮੈਂ ਫਿਰ ਅਰਜ਼ ਕਰਾਂ, ਇਹ ਬਾਣੀ ਚੋਂ ਨਹੀਂ ਤੁਕ ਮੈਂ ਲੈ ਰਿਹਾ, ਇਹ ਜਨਮ ਸਾਖੀ ਸਹਿਤ। ਕਹਿ ਨਾਨਕ ਸੁਣ ਬਾਬਰ ਮੀਰ, ਮੀਰ ਦਾ ਅਰਥ ਹੈ ਬਾਦਸ਼ਾਹ। ਉਹ ਬਾਬਰ ਬਾਦਸ਼ਾਹ ਮੇਰੀ ਗੱਲ ਸੁਣ, ਤੁਝ ਤੇ ਮੰਗੇ ਸੋ ਅਹਿਮਕ ਫਕੀਰ, ਅਹਿਮਕ ਦਾ ਅਰਥ ਹੈ ਮੂਰਖ, ਜਿਹੜਾ ਤੇਰੇ ਕੋਲ ਆ ਕੇ ਮੰਗੇ, ਮੰਗਤੇ ਕੋਲੋਂ ਏਦੋਂ ਵੱਡਾ ਮੂਰਖ ਬੰਦਾ ਹੀ ਦੁਨੀਆਂ ਦੇ ਕੋਈ ਨਹੀਂ। ਯਾਦ ਰੱਖਿਓ ਏਡਾ ਵੱਡਾ ਸ਼ਬਦ ਕਹਿ ਦੇਣਾ, ਮੈਂ ਫਿਰ ਅਰਜ਼ ਕਰਾਂਗਾ, ਇੱਕ ਧਨ ਹੈ ਇਹ, ਪਰ ਜਿਹੜੀ ਬਾਬਾ ਜੀ ਨੇ ਗੱਲ ਕੀਤੀ ਆਪਾਂ ਉਹ ਕਰਾਂਗੇ। ਗੁਰਮੁਖੋ ਉਹ ਧਨ ਹੈ ਨਾਮ ਦਾ, ਉਹ ਧਨ ਹੈ ਗੁਰਬਾਣੀ ਦਾ, ਉਹ ਧਨ ਹੈ ਸ਼ਿਫਤ ਦਾ। ਤੇ ਕਮਾਲ ਦੀ ਗੱਲ, ਇਹਨੂੰ ਜਿੰਨਾ ਕੋਈ ਖਰਚਦਾ, ਜਿੰਨਾ ਕੋਈ ਵੰਡਦਾ, ਓਨੀਆਂ ਬਰਕਤਾਂ ਹੋਰ ਪੈਂਦੀਆਂ ਨੇ। ਇੱਥੇ ਖਾਏ ਤੇ ਖਰਚ ਵਰਤੇ ਹੈ ਧੰਨ। ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਨੇ ਇੱਕ ਬਚਨ ਕਿਹਾ ਜੀ, ਮੇਰਾ ਖਿਆਲ ਇਹ ਸ਼ਬਦ ਤੁਹਾਨੂੰ ਸਭ ਨੂੰ ਚੇਤਾ ਆਉਣਾ ਹੈ। ਇਹ ਅਸਲ 'ਚ ਕੀ ਹੈ, ਇਹ ਜਦੋਂ ਗੁਰਤਾ ਗੱਦੀ ਇੱਕ ਕਾਇਆ ਪਲਟਦੀ ਸੀ ਨਾ ਜੀ, ਜੋਤ ਤੇ ਨਹੀਂ ਨਾ ਪਲਟੀ। ਚਲੋ ਅਸੀਂ ਵੀ ਕਈ ਵੀ ਕਹਿ ਦਿੰਦੇ ਹਾਂ ਜੀ ਗੁਰੂ ਨਾਨਕ ਸਾਹਿਬ ਦੀ ਪੰਜਵੀਂ ਜੋਤ, ਗੁਰੂ ਨਾਨਕ ਸਾਹਿਬ ਦੀ ਛੇਵੀਂ ਜੋਤ, ਨਹੀਂ ਪਿਆਰਿਓ, ਪੰਜਵਾਂ ਛੇਵਾਂ ਸਰੀਰ ਬਦਲਦਾ ਰਹੇ, ਜੋਤ ਪੰਜਵੀਂ ਛੇਵੀਂ ਨਹੀਂ, ਜੋਤ ਸਿਰਫ ਇੱਕੋ ਹੀ ਹੈ। ਉਹ ਜੋਤ ਕਿਹੜੀ ਹੈ ਜਿਹਨੂੰ ਅਸੀਂ ਵਾਹਿਗੁਰੂ ਕਹਿੰਦੇ ਹਾਂ, ਇੰਨਾ ਫੇਤ ਚਾਹੀਦਾ ਗੁਰਮੁਖੋ। ਜੇ ਗੁਰੂ ਨਾਨਕ ਸਾਹਿਬ ਅੰਦਰ ਅਸੀਂ ਗੁਰੂ ਜੋਤ ਕਹਿੰਦੇ ਨਾ, ਗੁਰੂ ਜੋਤ, ਅਸੀਂ ਅਰਦਾਸ ਵੀ ਕਹਿੰਦੇ ਦਸਾਂ ਪਾਤਸ਼ਾਹਾਂ ਦੀ ਜੋਤ, ਉਹ ਜੋਤ ਕਿੱਥੋਂ ਆਈ ਹੈ? ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹ ਵਾਹਿਗੁਰੂ ਦੀ ਆਪਣੀ ਜੋਤ ਹੈ। ਭੱਟ ਸਾਹਿਬ ਨੇ ਲਿਖਿਆ ਜੋਤ ਰੂਪ ਅਰ ਆਪ ਗੁਰੂ ਨਾਨਕ ਕਹਾਇਓ, ਉਹ ਆ ਹਰੀ ਦੀ ਜੋਤ ਨੇ ਪ੍ਰਤੱਖ ਹਰ ਜਿਨ੍ਹਾਂ ਨੂੰ ਕਿਹਾ, ਜੋਤ ਰੂਪ ਅਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਓ ਤਤ ਮਿਲਾਇਓ, ਅੰਗਦ ਕਿਰਪਾ ਧਾਰ ਅੰਮ੍ਰਿਤ ਸਤਿਗੁਰ ਥਿਰਕਿਓ, ਅਮਰਦਾਸ ਅੰਮ੍ਰਿਤ ਛਤਰ ਗੁਰਰਾਮੈ ਦਿਓ, ਗੁਰੂ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪ੍ਰਮਾਣ ਪੁਰਖ ਗੁਰ ਅਰਜੁਨ ਪਿੱਖੋ ਨਹਿ। ਇਹ ਕੀ ਸੀ ਜੀ, ਜਿਹੜੇ ਸ਼ਬਦ ਹੁੰਦੇ ਸਨ, ਪੋਥੀਆਂ ਸਨ ਜਿਹੜੀਆਂ ਜੀ, ਇਹ ਇੱਕ ਗੁਰੂ ਸਾਹਿਬਾਨ ਗੁਰੂ ਜੋਤ ਉਸ ਤੋਂ ਬਾਅਦ ਅੱਗੇ ਦੇ ਦਿੰਦੀ ਸੀ। ਕਈ ਪੋਥੀਆਂ ਅਜੇ ਵੀ ਪੁਰਾਤਨ ਹੈ। ਉਸ ਵਕਤ ਗੁਰਮੁਖੋ ਗੁਰਸਿੱਖ ਜਿਹੜੇ ਨੇ ਪੋਥੀਆਂ ਲਿਖ ਕੇ ਸੇਵਾ ਵੀ ਕਰਦੇ ਹੁੰਦੇ ਸਨ ਸੰਗਤ ਦੇ। ਜਦੋਂ ਗੁਰੂ ਅਰਜੁਨ ਦੇ ਮਹਾਰਾਜ ਜੀ ਕੋਲ ਹੀ ਪੋਥੀਆਂ ਆਈਆਂ, ਬਾਬਾ ਮੋਹਨ ਜੀ ਦੀਆਂ ਪੋਥੀਆਂ ਦਾ ਜ਼ਿਕਰ ਵੀ ਅਸੀਂ ਕਰਨੇ, ਹਾਲਾਂਕਿ ਉਹ ਅਸਥਾਨ ਵੀ ਹੈ ਦਰਬਾਰ ਸਾਹਿਬ ਦੇ ਅੰਦਰ ਜਿੱਥੇ ਸਤਿਗੁਰੂ ਪੋਥੀਆਂ ਲੈ ਕੇ ਆਏ, ਜਿਹਨੂੰ ਆਪਾਂ ਅੜਸਰ ਤੀਰਥ ਕਹਿੰਦੇ। ਜਿਹੜਾ ਅੜਸਰ ਤੀਰਥ ਹੈ ਨਾ ਜੀ, ਮੇਰਾ ਖਿਆਲ ਦਰਸ਼ਨ ਜਿਨ੍ਹਾਂ ਕੀਤੇ ਨੇ, ਇਹ ਇੱਕ ਹਰ ਕੀ ਪੌੜੀ ਇੱਕ ਅੜਸਰ ਤੀਰਥ ਹੈ। ਅੜਸਰ ਤੀਰਥ ਦੁੱਖ ਭੰਜਨੀ ਸਾਹਿਬ ਦੇ ਨਾਲ ਜਿਹੜਾ ਥੜਾ ਬਣਿਆ,
ਖਿਮਾ ਕਰਿਓ, ਪਹਿਲਾਂ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਸੀ, ਪੁਰਾਤਨੀਆਂ ਪੁਰਾਤਨ, ਕਿਉਂਕਿ ਹਰਿਮੰਦਰ ਸਾਹਿਬ ਦੇ ਵਿੱਚ ਗੁਰਦੁਆਰੇ ਨੇ ਨਾ ਬਹੁਤ, ਇੱਥੇ ਮਹਾਰਾਜ ਪੋਥੀਆਂ ਵੀ ਲੈ ਕੇ ਆਏ ਆ। ਜਿਸ ਵਕਤ ਹਜ਼ੂਰ ਨੇ ਇਸ ਖਜ਼ਾਨੇ ਦੇ ਦਰਸ਼ਨ ਕੀਤੇ ਤੇ ਉਹਨਾਂ ਨੇ ਸ਼ੁਕਰਾਨੇ ਵਿੱਚ ਇੱਕ ਸ਼ਬਦ ਕਿਹਾ ਵੀ ਮੈਨੂੰ ਤੋਟਾ ਨਹੀਂ ਆਉਣਾ। ਉਹ ਸ਼ਬਦ ਹੈ ਹਮ ਧਨਵੰਤ ਭਾਗਟ ਸੱਚ ਨਾਹੀਂ। ਗੁਰੂ ਅਰਜਨ ਸਾਹਿਬ ਬਚਨ ਕਰਦੇ ਨੇ ਅਸੀਂ ਅਮੀਰ ਹੋ ਗਏ ਹਾਂ। ਉਂਝ ਮੈਂ ਸੋਚਣਾ ਕਿ ਜਦੋਂ ਦੁਨਿਆਵੀ ਤੌਰ 'ਤੇ ਅਮੀਰਤਾ ਦੀ ਗੱਲ ਕਰਦੇ ਨੇ ਪੈਸੇ ਦੀ, ਤੇ ਮਹਾਰਾਜ ਕਹਿੰਦੇ ਧਨ ਭੂਮਿਕਾ ਜੋ ਗਰੈ ਗੁਮਾਨ ਸੋ ਮੂਰਖ ਅੰਧਾ ਅਗਿਆਨ, ਪਰ ਇੱਥੇ ਕਿੱਡਾ ਵੱਡਾ ਰੂਹਾਨੀ ਮਾਨ ਹੈ। ਹਮ ਧਨਵੰਤ ਅਸੀਂ ਅਮੀਰ ਹਾਂ, ਭਾਗਟ ਸੱਚ ਨਾ ਹੈ, ਭਾਗਾਂ ਵਾਲੇ ਆ, ਸੱਚੇ ਨਾਮ ਕਰਕੇ ਅਮੀਰ ਹੋ ਗਏ। ਹਮ ਭਗਵੰਤ ਹਮ ਧਨਵੰਤ ਭਾਗਟ ਸੱਚ ਨਾ ਹੈ, ਖਰ ਗੁਣ ਗਾਵੈ ਸਹਿਜ ਸੁਭਾਏ, ਪਿਉ ਦਾਦੇ ਕਾ ਖੋਲ ਡਿੱਠਾ ਖਜ਼ਾਨਾ। ਇਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਤਿੱਚਰ ਮੂਲ ਨਾ ਥੋੜੀ ਦੋ ਜਿੱਚਰ ਆਪ ਕਿਰਪਾ। ਆਪਣੇ ਬਜ਼ੁਰਗਾਂ ਦੇ ਖਜ਼ਾਨੇ ਨੂੰ ਅਸੀਂ ਖੋਲ੍ਹ ਕੇ ਵੇਖਿਆ। ਮੈਂ ਹਰ ਰੋਜ਼ ਸੰਗਤ ਜੀ ਜਿੱਥੇ ਜਾਣਾ, ਦੋ ਗੱਲਾਂ ਮੇਰੀ ਇੱਛਾ ਹੈ ਵੀ ਮੈਨੂੰ ਕਿਸੇ ਗੁਰਮੁਖ ਪਿਆਰੀ ਰੂਹ ਨੇ ਕਿਹਾ ਸੀ ਵੀ ਦੋ ਗੱਲਾਂ ਭਾਵੇਂ ਕਿੰਨੀ ਵਾਰੀ ਦੁਹਰਾਓ ਹੋਵੇ। ਇੱਕ ਤਾਂ ਹਰ ਗੁਰਦੁਆਰੇ ਕਹਿਣਾ ਭਾਈ ਗੁਰਮੁਖੀ ਦੇ ਬੋਰਡ ਜ਼ਰੂਰ ਲਾਓ, ਜਿੱਥੇ ਆਪਾਂ ਮੈਂ ਉਦਣ ਵੀ ਕਿਹਾ ਹੁਕਮਨਾਮੇ ਲਿਖੇ ਨੇ, ਦੂਸਰੀਆਂ ਫੋਟੋਆਂ ਲਾਉਂਦੇ ਹਾਂ, 35 ਲਿਖ ਕੇ ਲਾਓ, 41 ਨਹੀਂ, ਕਿਉਂਕਿ ਅੱਜ ਦੀ ਪੰਜਾਬੀ ਦੇ ਅੱਖਰ 41 ਨੇ, ਪਰ ਗੁਰੂ ਸਾਹਿਬ ਨੇ ਸਿਰਫ 35 ਲਿਖਿਆ। ਊੜਾ ਐੜਾ ਏੜੀ ਸਸਾਹ, ਇਹ 35 ਤੱਕ ਅੜਾੜੇ ਤੱਕ। ਮੈਂ ਫਿਰ ਅਰਜ਼ ਕਰਾਂਗਾ, ਅੱਜ ਦੀ ਪੰਜਾਬੀ ਅਤੇ ਗੁਰੂ ਗ੍ਰੰਥ ਸਾਹਿਬ ਦੀ ਲਿਪੀ 'ਚ ਫਰਕ ਹੈ। ਅੱਜ ਦੀ ਪੰਜਾਬੀ ਸੱਸੇ ਪੈਰ ਛੱਚੇ ਬਿੰਦੀ ਛਾ, ਜੱਜੇ ਪੈਰ ਬਿੰਦੀ ਜ਼ਾ, ਖੱਕੇ ਪੈਰ ਬਿੰਦੀ ਖਾ, ਗੱਗੇ ਪੈਰ ਬਿੰਦੀ ਗਾ, ਲੱਲੇ ਪੈਰ ਬਿੰਦੀ ਵੀ ਲਾਤੀ ਲਾਹਣਾ ਨੇ। ਗੁਰੂ ਸਾਹਿਬ ਨੇ 35 ਵਰਤੇ। ਅਤੇ ਮੈਂ ਇਹ ਅਰਜ਼ ਕਰਾਂਗਾ, ਪਿਛਲੇ ਦਿਨੀ ਕਮੇਟੀ ਨੂੰ ਵੀ ਕੋਈ ਸੱਜਣ ਮਿਲੇ ਸਨ ਉੱਥੇ ਘਰ ਆ ਕੇ, ਚਲੋ ਮੈਂ ਕੋਈ ਗੱਲ ਲੁਕਾ ਕੇ ਨਹੀਂ, ਮੈਨੂੰ ਇੱਕੋ ਬੇਨਤੀ ਕੀਤੀ। ਹਾਲਾਂਕਿ ਕੁਛ ਵਿਦਵਾਨਾਂ ਦਾ ਮਤ ਹੈ ਇਹ ਗੁਰਮੁਖੀ ਸਕ੍ਰਿਪਟ ਪਹਿਲਾਂ ਸੀ, ਪੰਜਾਬੀ ਤਾਂ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਦੀ ਹੈ ਜੀ, ਬਾਬਾ ਫਰੀਦ ਸਾਹਿਬ ਉਸ ਤੋਂ ਪਹਿਲਾਂ ਹੋਏ ਨੇ, ਉਹ ਪੰਜਾਬੀ ਲਹਿੰਦੀ ਬੋਲਦੇ ਆ। ਪਰ ਜਿਹੜਾ ਹੁਣ ਅਸੀਂ ਦਰਸ਼ਨ ਕਰਨੇ ਆ ਅੱਖਰਾਂ ਦਾ, ਇਹ ਤਾਂ ਗੁਰੂ ਅੰਗਦ ਸਾਹਿਬ ਨੇ ਬੜੀ ਕਿਰਪਾ ਕੀਤੀ। ਉਂਝ ਗੁਰੂ ਨਾਨਕ ਸਾਹਿਬ ਨੇ ਜਿਹੜੀ ਫੱਟੀ ਲਿਖੀ, ਆਪ ਨੂੰ ਪਤਾ ਉਹ ਊੜੇ ਤੋਂ ਸ਼ੁਰੂ ਨਹੀਂ ਹੁੰਦੀ, ਉਹ ਹੈ ਸੱਸੈ ਸੋਏ ਸ੍ਰਿਸ਼ਟ ਜਿਨ ਸਾਜੀ ਸਭਨਾ ਸਾਹਿਬ ਏਕ ਪਿਆ। ਉੱਥੇ ਈੜੀ ਸ਼ਬਦ ਨਹੀਂ ਵਰਤਿਆ, ਉੱਥੇ ਮਹਾਰਾਜ ਜੀ ਨੇ ਜਿਹੜਾ ਇਹ ਲਿਖਿਆ ਨਾ 35 ਵਿੱਚੋਂ, ਈਵੜੀ ਆਦਿ ਪੁਰਖ ਹੈ ਦਾਤਾ, ਉੱਥੇ ਈੜੀ ਦੀ ਥਾਂ ਈਵੜੀ ਹੈ। ਮੈਂ ਫਿਰ ਵੀ ਬੇਨਤੀ ਕਰਾਂਗਾ ਕਿ ਭਾਈ ਗੁਰਸਿੱਖੋ, ਇਹ 35 ਅਤੇ 35 ਅੱਖਰ ਵੱਡਾ ਬੜੋ ਬੋਰਡ ਬਣਾ ਕੇ ਫੱਟੀ ਰੂਪ 'ਚ ਉਹ ਬਾਹਰ ਗੁਰਦੁਆਰੇ ਦੇ ਲਾਇਆ ਕਰੋ। ਗੁਰਮੁਖੋ ਘੱਟੋ ਘੱਟ ਸਾਨੂੰ ਜ਼ਰੂਰ ਰੋਜ਼ ਇਹ ਚੇਤੇ ਰਹੇ ਕਿ ਜਿਸ ਨੂੰ ਅਸੀਂ ਮੱਥਾ ਟੇਕਨੇ, ਇਹ ਉਹ ਪਵਿੱਤਰ ਅੱਖਰ ਨੇ ਜਿਹੜੇ ਗੁਰਮੁਖੀ ਨੇ। ਯਾਦ ਰੱਖਿਓ ਇਹ ਗੁਰਮੁਖੀ ਲਫ਼ਜ਼ ਹੀ ਕਿੱਡੇ ਕਮਾਲ ਦਾ ਹੈ, ਜਿਹਨੂੰ ਸਤਿਗੁਰੂ ਨੇ ਸ਼ਕਲ ਦਿੱਤੀ ਹੈ ਗੁਰਮੁਖੀ ਅੱਖਰ ਨੇ। ਅਤੇ ਆਹ 2039 ਤੱਕ ਮੈਂ ਇਹ ਬੇਨਤੀ ਕੀਤੀ ਸੀ, ਜੇ ਆਪਾਂ ਸਾਰੇ ਚੱਲਾਂਗੇ ਤਾਂ ਚੰਗਾ ਰਹੇਗਾ। 2039 ਵਿੱਚ ਗੁਰੂ ਅੰਗਦ ਸਾਹਿਬ ਜੀ ਦਾ ਗੁਰਿਆਈ ਦੀ ਸ਼ਤਾਬਦੀ ਆ ਰਹੀ ਹੈ, 1700 ਰਹਿ ਗਏ ਨਾ, ਅਤੇ 17 ਸਾਲਾਂ 'ਚ ਜਿੰਨੀ ਰੱਬ ਕਿਸੇ ਨੂੰ ਜ਼ਿੰਦਗੀ ਬਖਸ਼ੇ, ਘੱਟੋ ਘੱਟ ਹਰ ਸਿੱਖ ਜਿਹੜਾ ਗੁਰੂ ਨਾਨਕ ਨਾਮ ਲਿਵਾ ਉਹ ਗੁਰਮੁਖੀ ਜ਼ਰੂਰ ਪੜ੍ਹੇ। ਅਤੇ ਜਿਸ ਦਿਨ ਗੁਰੂ ਅੰਗਦ ਸਾਹਿਬ ਦਾ ਗੁਰਿਆਈ ਵਾਲਾ ਦਿਨ ਹੋਵੇ, ਉਸ ਦਿਨ ਭਾਵੇਂ ਇੱਕ ਪੇਜ ਹੀ ਲਿਖੇ ਪਰ ਗੁਰਮੁਖੀ ਦਾ ਲਿਖੇ ਜ਼ਰੂਰ। ਵੇਖੋ ਪਿਆਰਿਓ, ਜੇ ਆਹ ਭਾਸ਼ਾ ਮੋਗੀ ਨਾ, ਆਹ ਬੋਲੀ ਸਾਡੀ ਮਰ ਗਈ, ਮੇਰਾ ਵੈਸੇ ਇਸ ਟੌਪਿਕ ਨਹੀਂ ਹੈਗਾ ਕੋਈ ਲੈਂਗੁਏਜ ਦਾ ਜਾਂ ਦੁਨੀਆ ਦਾ ਕੋਈ ਮੇਰਾ ਵਿਸ਼ਾ ਨਹੀਂ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂਗਾ, ਗੁਰਮੁਖੀ ਸਿਖਾਓ ਬੱਚਿਆਂ ਨੂੰ ਅਤੇ ਪੰਜਾਬੀ ਘਰ 'ਚ ਬੋਲੋ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਨਹੀਂ ਜੀ ਸਾਡੇ ਰੋਮਨ ਕੈਦੇ ਆ ਗਏ ਜੀ, ਸਾਡਾ ਆਪਣਾ ਇਹ ਅੰਗਰੇਜ਼ੀ 'ਚ ਆ ਗਿਆ ਗੁਟਕਾ ਜੀ, ਪਿਆਰਿਓ ਯਾਦ ਰੱਖਿਓ ਜਿਹੜਾ ਸਵਾਦ ਗੁਰੂ ਨੇ ਜੋ ਬੋਲਿਆ ਉਸ ਤਰ੍ਹਾਂ ਬੋਲਣ ਵਿੱਚ ਆਉਂਦਾ ਉਹ ਅੰਗਰੇਜ਼ੀ ਵਿੱਚੋਂ ਨਹੀਂ ਆਉਂਦਾ, ਕਿਉਂਕਿ ਗੁਰਬਾਣੀ ਦੀਆਂ ਤਾਂ ਲਗਾ ਮਾਤਰਾ ਜਿਹੜੀਆਂ ਨੇ ਉਹ ਆਪਣੇ ਬੜੇ ਗਹਿਰੇ ਅਰਥ ਰੱਖਦੀਆਂ। ਮੈਂ ਫਿਰ ਆਪ ਨੂੰ ਬੇਨਤੀ ਕਰਾਂਗਾ ਕਿ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਪੋਥੀ ਸਾਹਿਬ ਦੇਖੇ ਨੇ, ਫਿਰ ਬਚਨ ਕੀਤਾ, ਕਹਿਣ ਲੱਗੇ ਸੀ ਅਮੀਰ ਖਾਂ ਹਮ ਧਨਵੰਤ ਭਾਗਰ ਸੱਚ ਨਾਏ, ਖਰ ਗੁਣ ਗਾਵੇ ਸਹਿ ਸੁਭਾਏ, ਪਿਉ ਦਾਦੇ ਕਾ ਖੋਲ ਡਿੱਠਾ ਖਜ਼ਾਨਾ,
ਤਾਂ ਮੇਰਾ ਮਨ ਭਇਆ ਨਿਦਾਨਾ, ਮੇਰਾ ਮਨ ਪ੍ਰਸੰਨ ਹੋ ਗਿਆ। ਰਤਨ ਲਾਲ ਜਾਤਾ ਕਛੂ ਨਾ ਮੋਲ, ਕੋਈ ਕੀਮਤ ਨਹੀਂ ਇਹਦੀ, ਭਰੇ ਭੰਡਾਰ ਅਖੂਟ ਅਤੋਲ। ਕਹਿੰਦੇ ਨੇ ਸਤਿਗੁਰੂ ਦੀ ਬਾਣੀ ਪਿਆਰਿਓ, ਦੁਨੀਆ ਭਰ ਦੀ ਦੌਲਤ ਇੱਕ ਪਾਸੇ ਲਇਓ, ਤੇ ਕੀ ਜਪਜੀ ਸਾਹਿਬ ਦੀ ਕੀਮਤ ਕੋਈ ਅਦਾ ਕਰ ਸਕਦਾ ਹੈ? ਗੁਰੂ ਗ੍ਰੰਥ ਸਾਹਿਬ ਦੇ ਰੁਖਾਨੀ ਗਿਆਨ ਦੀ ਕੋਈ ਕੀਮਤ ਨਹੀਂ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ, ਖਾ ਮੈਂ ਖਰਚੈ ਮਰਾਲ ਮਿਲ ਭਾਈ, ਟਿਚਰ ਮੂਲ ਨਾ ਥੁੜੀ ਦੋ ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ, ਖਾਵੇਂ ਖਰਚਾ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਹੋ ਜਾਈ। ਪਰ ਮਹਾਰਾਜ ਕਹਿੰਦੇ ਸਾਰੇ ਨਹੀਂ, ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਜਿਹਦੇ ਮੱਥੇ ਦੇ ਲੇਖ ਪਿਆਰਿਓ ਚੰਗੇ ਨੇ ਨਾ, ਵਾਹਿਗੁਰੂ ਜੀ ਨੇ ਉਹਨੂੰ ਗੁਰਬਾਣੀ ਦੇ ਖਜ਼ਾਨੇ ਨਾਲ ਮਿਲਾ ਲਿਆ ਹੈ। ਉਹ ਇਸ ਖਜ਼ਾਨੇ ਦੇ ਵਿੱਚੋਂ ਝੋਲੀਆਂ ਭਰਦਾ। ਇੱਕ ਪੱਖ ਤਾਂ ਮੈਂ ਰੱਖਿਆ ਜੀ ਇਹ ਖਜ਼ਾਨਾ, ਤੇ ਸਾਡੇ ਪੁਰਾਣੇ ਸਿੰਘ ਜਿਹੜੇ ਸਨ ਨਾ ਜੀ, ਅੱਜ ਵੀ ਸੰਪਰਦਾਵਾਂ 'ਚ ਮਿਲਦਾ ਹੈ। ਉਹ ਆਪਾਂ ਆਮ ਤੌਰ 'ਤੇ ਕਿ ਇੱਧਰ ਦਾ ਨਿਆਣਾ ਪੁੱਛਿਓ, ਕਹੇਗਾ ਜੀ ਆ ਬਾਬਾ ਜੀ ਨੇ ਗਲ 'ਚ ਬੈਗ ਪਾਇਆ। ਉਹ ਬੈਗ ਨਹੀਂ ਕਹਿੰਦੇ, ਉਹ ਕਹਿੰਦੇ ਨੇ ਸਿੰਘ ਸਾਹਿਬ ਨੇ ਖਜ਼ਾਨਾ ਪਾਇਆ ਹੋਇਆ। ਖਜ਼ਾਨਾ ਕਿਉਂ ਕਹਿੰਦੇ ਆ? ਪੈਸੇ ਤੋਂ ਛੁਪਾਏ ਨਹੀਂ, ਉਸ ਝੋਲੇ ਦੇ ਵਿੱਚ, ਉਸ ਬੈਗ ਦੇ ਵਿੱਚ ਉਹਨਾਂ ਨੇ ਗੁਟਕਾ ਸਾਹਿਬ ਪਾਇਆ, ਪੋਥੀ ਸਾਹਿਬ ਪਾਈ ਹੈ। ਉਹ ਇਸ ਕਰਕੇ ਖਜ਼ਾਨਾ ਕਹਿੰਦੇ ਨੇ, ਲੋਕੋ ਇਦੋਂ ਵੱਡੀ ਕੀਮਤ ਕੋਈ ਨਹੀਂ ਪਾ ਸਕਦਾ ਜਿਹੜਾ ਇਹ ਖਜ਼ਾਨਾ ਹੈ। ਇੱਕ ਪੱਖ ਹੈ ਗੁਰਬਾਣੀ ਦਾ, ਇਹਨੂੰ ਜਿੰਨਾ ਖਾਵਾਂਗੇ ਜੀ ਉਨਾ ਹੀ ਖਰਚਿਆ ਜਾਣਾ, ਇਹਦਾ ਤੋਟਾ ਕੋਈ ਨਹੀਂ ਆਉਣਾ। ਇਹਨੂੰ ਫਿਰ ਮੈਂ ਰਿਪੀਟ ਕਰਦਿਆਂ, ਆਪ ਜਪਾਂਗੇ ਤੇ ਦੂਜੇ ਨੂੰ ਜਪਾਉਣ ਲਈ ਪ੍ਰੇਰਾਂਗੇ, ਆਪ ਬਾਣੀ ਪੜ੍ਹਾਂਗੇ। ਇਹ ਜੇ ਬੰਦਾ ਕਹੇ ਨਾ ਜੀ ਨਹੀਂ ਭਾਈ ਸਾਹਿਬ ਜੀ ਤੁਸੀਂ ਆ ਪ੍ਰਸ਼ਾਦਾ ਛਕ ਲਓ ਪ੍ਰਸ਼ਾਦ, ਜੇ ਤੇਰੇ ਭੜੋਲੇ ਵਿੱਚ ਚਾਰ ਮਣ ਦਾਣੇ ਕੋਈ ਨਹੀਂ ਤੂੰ ਲੰਗਰ ਕਿਸੇ ਨੂੰ ਲਾਣਾ ਹੈ, ਜੇ ਤੇਰੀ ਜੇਬ 'ਚ ਪੈਸੇ ਕੋਈ ਨਹੀਂ ਤੂੰ ਕਿਹਦੀ ਮਦਦ ਕਰਨ ਤੁਰਿਆ? ਪਿਆਰਿਓ ਖਰਚ ਦਾ ਮਤਲਬ ਸਿਰਫ ਗੱਲਾਂ ਕਰਕੇ ਨਹੀਂ, ਬਾਣੀ ਪੜ੍ਹੋ ਬਾਣੀ ਪੜ੍ਹੋ, ਇਹ ਸਿਰਫ ਉਹ ਗੱਲਾਂ ਨੇ ਜਿਹੜਾ ਜੇਬ ਖਾਲੀ ਵਾਲਾ ਕਹਿੰਦਾ ਮੈਂ ਦਾਨ ਕਰਨਾ ਆ। ਤੇਰੀ ਜੇਬ 'ਚ ਹੈ ਕੁਝ ਨਹੀਂ, ਦਾਨ ਕੀ ਕਰੇਗਾ? ਗੁਰਮੁਖੋ ਇਹ ਉਹੀ ਰੱਬ ਦੀ ਪਿਆਰੀ ਰੂਹ ਕਹਿ ਸਕਦੀ ਜਿਹਨੇ ਆਪ ਪਹਿਲਾਂ ਖਜ਼ਾਨੇ ਨੂੰ ਖਾਧਾ ਹੈ। ਇੱਥੇ ਖਰਚ ਸ਼ਬਦ ਬਾਅਦ ਵਿੱਚ ਆਇਆ, ਮਹਾਰਾਜ ਨੇ ਕਿਹਾ ਖਾਵੋ ਖਰਚੋ ਰਲ ਮਿਲ, ਖਾਵੇਂ ਖਰਚਾ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਹੋ ਜਾਏ। ਇੱਥੇ ਗੁਰੂ ਸਾਹਿਬ ਜੀ ਬਚਨ ਕਰ ਰਿਹਾ ਕਿ ਭਾਈ ਜਿੰਨਾ ਵੀ ਤੁਸੀਂ ਖਾਓਗੇ ਖਰਚੋਗੇ ਇਹਨੇ ਘਟਣਾ ਨਹੀਂ, ਪਹਿਲਾਂ ਖਾਵਾਂਗੇ ਤੇ ਖਰਚਿਆ ਜਾਣਾ। ਮੇਰੀ ਫਿਰ ਬੇਨਤੀ ਸੁਣਿਓ, ਇਹ ਸਿੱਧਾ ਨਹੀਂ ਖਰਚਿਆ ਜਾਂਦਾ, ਸਿੱਧਾ ਤੇ ਅਸਰ ਹੀ ਕੋਈ ਨਹੀਂ ਕਰਦਾ। ਜੇ ਆਪ ਜੀ ਨੇ ਜਪਜੀ ਸਾਹਿਬ ਪੜ੍ਹਿਆ, ਪੰਜ ਦਸ ਦਿਨ ਅਭਿਆਸ ਕੀਤਾ ਹੈ, ਛਕਿਆ ਤੇ ਕਿਸੇ ਨੂੰ ਕਹੋਗੇ ਨਾ ਉਹ ਵਾਕਈ ਬਾਣੀ ਵਰਗਾ ਸਵਾਦ ਕੋਈ ਨਹੀਂ, ਜਿਹਨੇ ਪੜ੍ਹੀ ਕੋਈ ਨਹੀਂ। ਇਹ ਖਾਣ ਤੋਂ ਬਾਅਦ ਹੀ ਖਰਚਿਆ ਜਾਂਦਾ, ਪਹਿਲਾਂ ਖਰਚਿਆ ਨਹੀਂ ਜਾਂਦਾ। ਫਿਰ ਅਰਜੇ ਇਹ ਬੜੀ ਰਮਜ ਪਾਈ ਜੀ, ਖਾਵੇਂ ਖਰਚੇ ਜਿਹੜਾ ਇਹਨੂੰ ਖਾਵੇਗਾ, ਟਿਚਰ ਮੂਲ ਨਾ ਥੁੜੀ ਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਇਸ ਤੋਂ ਅਗਲੀ ਬੇਨਤੀ ਹੋਰ ਕਰਦੇ ਹਾਂ। ਗੁਰੂ ਗ੍ਰੰਥ ਸਾਹਿਬ ਬੜੀ ਰਹਿਮਤ ਸਾਡੇ 'ਤੇ ਕਰਦੇ ਆ, ਭਾਈ ਗੁਰਦਾਸ ਸਾਹਿਬ ਜੀ ਨੇ ਆਪਣੇ ਹੱਥਾਂ ਨਾਲ ਸਤਿਗੁਰਾਂ ਦਾ ਸਵਰੂਪ ਲਿਖਿਆ। ਪਿਛਲੇ ਦਿਨੀ ਇੱਕ ਜਗ੍ਹਾ ਕਥਾ ਕਰਦੇ ਅਰਜ਼ ਕੀਤੀ ਸੀ, ਸਭ ਤੋਂ ਜ਼ਿਆਦਾ ਗੁਰੂ ਹਰਗੋਬਿੰਦ ਸਾਹਿਬ ਦੇ ਜੀਵਨ 'ਚ ਰੰਗ ਰੱਤੀਆਂ ਰੂਹਾਂ ਅਕਾਲ ਚਲਾਣਾ ਕਰਕੇ ਗਈਆਂ ਨੇ। ਸਭ ਤੋਂ ਜ਼ਿਆਦਾ ਗੁਰੂ ਹਰਗੋਬਿੰਦ ਸਾਹਿਬ ਦੇ ਜੀਵਨ ਵਿੱਚ, ਚਲੋ ਗੁਰੂ ਅਰਜਨ ਦੇਵ ਸ਼ਹੀਦ ਹੋਏ, ਮਾਤਾ ਗੰਗਾ ਜੀ ਗਏ, ਬਾਬਾ ਬੁੱਢਾ ਸਾਹਿਬ ਜੀ ਗਏ, ਭਾਈ ਗੁਰਦਾਸ ਸਾਹਿਬ ਜੀ ਗਏ, ਭਾਈ ਬਿਧੀ ਚੰਦ ਜੀ ਗਏ, ਇੱਥੋਂ ਤੱਕ ਦੋ ਪੁੱਤਰ ਬਾਬਾ ਅਟਲ ਰਾਏ ਜੀ ਗਏ, ਬਾਬਾ ਇਹ ਗੁਰਦਿੱਤਾ ਜੀ ਗਏ। ਪਰ ਜਿਸ ਵਕਤ ਇਹਨਾਂ ਗੁਰਸਿੱਖਾਂ ਦਾ ਜੀਵਨ ਪੜ੍ਹਨੇ ਆ ਨਾ ਜੀ, ਉਸ ਦਿਨ ਮੈਂ ਬੇਨਤੀ ਕੀਤੀ ਜਦੋਂ ਭਾਈ ਸਾਹਿਬ ਜੀ ਭਾਈ ਗੁਰਦਾਸ ਸਾਹਿਬ, ਹਾਲਾਂਕਿ ਬਾਬਾ ਬੁੱਢਾ ਸਾਹਿਬ ਜੀ ਦੇ ਅਕਾਲ ਚਲਾਉਣੇ ਵਾਲੇ ਭਾਈ ਗੁਰਦਾਸ ਸਾਹਿਬ ਰਮਦਾਸ ਹਨ, ਅਤੇ ਸਹਿਜ ਪਾਠ ਉਹਨਾਂ ਕੀਤਾ ਸੀ। ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਪਾਠ ਹੈ ਨਾ ਜੀ, ਉਹ ਭਾਈ ਗੁਰਦਾਸ ਸਾਹਿਬ ਨੇ ਕੀਤਾ ਬਾਬਾ ਬੁੱਢਾ ਸਾਹਿਬ ਜੀ ਦਾ। ਨਾਲ ਇਹ ਵੀ ਉਹਨੇ ਦਿਨ ਗੁਰੂ ਹਰਗੋਬਿੰਦ ਸਾਹਿਬ ਰਮਦਾਸ ਬਾਬਾ ਬੁੱਢਾ ਸਾਹਿਬ ਦੇ ਘਰ ਹੀ ਰਹੇ ਸਨ। ਜਿਹਨਾਂ ਸੱਜਣਾਂ ਨੇ ਰਮਦਾਸ ਦਰਸ਼ਨ ਕੀਤੇ ਉਹਨੂੰ ਪਤਾ ਹੋਣਾ, ਬਾਬਾ ਸਾਹਿਬ ਜੀ ਦਾ ਘਰ ਵੱਖਰਾ ਹੈ ਅਤੇ ਸਮਾਧਾਂ ਵੱਖਰੀਆਂ ਨੇ, ਜਿੱਥੇ ਸੰਸਕਾਰ ਕੀਤਾ ਉਹ ਵੱਖਰਾ, ਕਿਉਂਕਿ ਘਰੋਂ ਬਾਬਾ ਜੀ ਦੇ ਸਰੀਰ ਨੂੰ ਮੋਢਾ ਦਿੱਤਾ ਸੀ ਗੁਰੂ ਹਰਗੋਬਿੰਦ ਸਾਹਿਬ ਨੇ, ਅਤੇ ਜਿੱਥੇ ਸੰਸਕਾਰ ਕੀਤਾ ਉੱਥੋਂ ਤੱਕ ਗੁਰੂ ਹਰਗੋਬਿੰਦ ਸਾਹਿਬ ਨੇ ਮੋਢਾ ਨਹੀਂ ਸੀ ਬਦਲ ਦਿੱਤਾ ਕਿਸੇ ਨੂੰ, ਆਪ ਮਾਰੇ ਲੈ ਕੇ। ਭਾਈ ਗੁਰਦਾਸ ਸਾਹਿਬ, ਮੈਂ ਫਿਰ ਉਸ ਵਿਸ਼ੇ 'ਤੇ ਆਉਣ ਲੱਗਾ ਕਿ ਖਜ਼ਾਨਾ ਭਾਈ ਗੁਰਦਾਸ ਸਾਹਿਬ, ਉਹਨਾਂ ਦਾ ਚਲਾਣਾ ਗੋਇੰਦਵਾਲ ਸਾਹਿਬ ਹੋਇਆ ਹੈ।
ਜਿਸ ਦਿਨ ਉਹਨਾਂ ਚਲਾਣਾ ਕੀਤਾ, ਮੈਂ ਪਿਛਲੇ ਦਿਨੀ ਕਿਹਾ, ਉਹਨਾਂ ਨੇ ਸ਼ਾਮ ਨੂੰ ਕਹਿ ਦਿੱਤਾ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਨੇ ਕਿ ਸੱਚੇ ਪਾਤਸ਼ਾਹ ਅੱਜ ਅੰਮ੍ਰਿਤ ਵੇਲੇ ਅਸੀਂ ਚਲੇ ਜਾਣਾ ਹੈ। ਆਪ ਨੂੰ ਪਤਾ ਹੋਵੇ ਬਾਬਾ ਸੱਤਾ ਤੇ ਬਲਵੰਡ ਇਕੱਠੇ ਦੋਨਾਂ ਭਰਾਵਾਂ ਨੇ ਸਰੀਰ ਛੱਡਿਆ ਗੁਰੂ ਹਰਗੋਬਿੰਦ ਸਾਹਿਬ ਦੇ ਸਾਹਮਣੇ ਲਾਹੌਰ ਦੀ ਧਰਤੀ ਤੇ। ਕੀਰਤਨ ਤੋਂ ਬਾਅਦ ਅੰਮ੍ਰਿਤ ਵੇਲੇ ਦਾ ਕੀਰਤਨ ਆਸਾ ਕੀ ਵਾਰ ਸਮਾਪਤ ਕਰਕੇ ਗਲ ਚ ਪੱਲਾ ਪਾ ਕੇ ਕਹਿੰਦੇ ਸੱਚੇ ਪਾਤਸ਼ਾਹ ਅਸੀਸ ਦਿਓ, ਗੁਰੂ ਅਰਜਨ ਸਾਹਿਬ ਲੈਣ ਆ ਗਿਆ ਤੇ ਸਾਡਾ ਅੰਤਲਾ ਖਾਕ ਦੇ ਸਪੁਰਦ ਉੱਥੇ ਕਰਿਓ ਜਿੱਥੇ ਗੁਰੂ ਅਰਜਨ ਦੇਵ ਸ਼ਹੀਦ ਹੋਏ ਆ। ਦੋਨਾਂ ਨੇ ਇਕੱਠਾ ਛੱਡਿਆ। ਸਾਡੇ ਇਤਿਹਾਸ ਚ ਹੁੰਦਾ ਸੱਤ ਨਾਮ ਕਹਿ ਗੁਰਮੂਰਤ ਮਨ ਮੈਂ ਦ੍ਰਿੜ ਕੀਨੀ, ਸੱਤ ਨਾਮ ਕਹਿ ਬਾਪ ਤਜਦੇ ਨੀ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਸਵੇਰੇ ਅੰਮ੍ਰਿਤ ਵੇਲੇ ਚਲੇ ਜਾਣਾ ਪਿਆਰਿਓ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਬਾਬਕ ਰਬਾਬੀ ਸਮਝੋ, ਜਿਹੜੇ ਰਬਾਬ ਨਾਲ ਕੀ ਭਾਈ ਬਾਬਕ ਜੀ ਨੂੰ ਕਿਹਾ ਤੁਸੀਂ ਆਸਾ ਕੀ ਵਾਰ ਲਾਓ। ਭਾਈ ਸਾਹਿਬ ਨੇ ਬੌਲੀ ਸਾਹਿਬ ਇਸ਼ਨਾਨ ਕੀਤਾ। ਅੰਮ੍ਰਿਤ ਵੇਲੇ ਇਸ਼ਨਾਨ ਕਰਨ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਬੋਲ ਕੇ ਕੀਤਾ, ਸੁਖਮਨੀ ਸਾਹਿਬ ਦਾ ਪਾਠ ਬੋਲ ਕੇ ਕੀਤਾ। ਸੱਚੀ ਜੀ ਮੈਂ ਕਹਿੰਦਾ ਦੁਨੀਆਂ ਦੀ ਦੌਲਤ ਉੱਥੇ ਨਹੀਂ ਪਹੁੰਚਣੀ ਜਿੱਥੇ ਗੁਰੂ ਨਾਨਕ ਦੇ ਸ਼ਬਦ ਦੀ ਦੌਲਤ ਨੇ ਜਾਣਾ ਹੈ। ਜਿੰਨਾ ਬੰਦਾ ਹੈ ਜਨਮ ਤੋਂ ਬਾਅਦ ਸਾਰੇ ਇਹੀ ਜ਼ੋਰ ਮਾਰਨੇ ਨਾ ਮੌਤ ਚੰਗੀ ਆ ਜਾਏ, ਇਹ ਹੁੰਦਾ ਹੈ ਨਾ ਕਿ ਭੈੜੀ ਮੌਤ ਨਾ ਆਵੇ। ਆਵਾ ਗੁਰੂ ਕੇ ਸਿੱਖੋ ਸੁਖਮਨੀ ਸਾਹਿਬ ਕੀਤਾ। ਚਲਾਣੇ ਤੋਂ ਪਹਿਲਾਂ ਦੋ ਤਿੰਨ ਬੇਨਤੀਆਂ ਕੀਤੀਆਂ। ਇੱਕ ਤੇ ਕਿਹਾ ਸਤਿਗੁਰੂ ਮੇਰੀ ਚਿਖਾ ਨੂੰ ਅਗਨ ਤੁਸਾਂ ਨੇ ਦਿਖਾਣੀ ਹੈ। ਦੂਜਾ ਸ਼ਬਦ ਕਿਹਾ ਮੇਰੀ ਇਸ ਖਾਕ ਨੂੰ ਰਾਖ ਨੂੰ ਬਿਆਸ ਜਲ ਪ੍ਰਵਾਹ ਆਪ ਜੀ ਕਰਿਓ। ਤੀਸਰਾ ਕਿਹਾ ਮੇਰੀ ਕੋਈ ਯਾਦਗਾਰ ਨਾ ਬਣਾਇਓ, ਕੋਈ ਯਾਦਗਾਰ ਨਾ ਰਹੇ। ਇਤਿਹਾਸ ਕਹਿੰਦਾ ਮਹਾਰਾਜ ਮੁਸਕਰਾ ਕੇ ਕਹਿੰਦੇ ਆ ਚਿਖਾ ਵੀ ਖਾਕ ਵੀ ਜਲ ਪ੍ਰਵਾਹ ਕਰਾਂਗੇ, ਪਰ ਜਿਹੜੀ ਤੁਹਾਡੀ ਕਲਮ ਨੇ ਗੁਰੂ ਕੀ ਬਾਣੀ ਲਿਖ ਦਿੱਤੀ ਹੈ ਨਾ ਕਿਸੇ ਯਾਦਗਾਰ ਦੀ ਮੁਥਾਜੀ ਰਹੀ ਨਹੀਂ। ਜਿੰਨੀ ਦੇਰ ਤੱਕ ਇਹ ਧਰਤੀ ਦਾ ਟੁਕੜਾ ਅਸਮਾਨ ਤੇ ਚੰਦਰਮਾ ਤਾਰੇ ਤੇ ਸੂਰਜ ਰਹਿਣਗੇ ਉਨੀ ਦੇਰ ਤੱਕ ਤੁਹਾਡਾ ਨਾਂ ਸਾਰੇ ਸੰਸਾਰ ਵਿੱਚ ਰਹੇਗਾ। ਉਹਨਾਂ ਨੂੰ ਪੁੱਛ ਕੇ ਦੇਖਿਓ ਬਾਣੀ ਦੇ ਲਿਖਾਰੀ ਨੇ ਨਾ, ਮੈਂ ਤਾਂ ਉਦਾਹਰਨ ਲੈ ਲਈ ਪਿਆਰਿਓ। ਇਹਦਾ ਕਦੀ ਤੋਟਾ ਨਹੀਂ ਆਉਣਾ, ਜਿੰਨਾ ਮਰਜ਼ੀ ਜਪ ਲਓ। ਮੇਰੀ ਫਿਰ ਬੇਨਤੀ, ਜੇ ਮੈਂ ਰੋਜ਼ ਤਰਲਾ ਲੈ ਰਿਹਾ, ਕਰਮ ਆਪੋ ਆਪਣੇ ਨੇ, ਖੂਨ ਦਾ ਖੂਨ ਇਕੱਠਾ ਮਿਲ ਸਕਦਾ ਪਰ ਕਰਮ ਥੋੜ੍ਹਾ ਇਕੱਠੇ ਮਿਲਦੇ ਹੁੰਦੇ ਆ। ਕਰਮ ਆਪੋ ਆਪਣੇ ਧੀ ਦੇ, ਆਪਣੇ ਪੁੱਤਰ ਦੇ, ਆਪਣੇ ਮਾਪਿਆਂ ਦੇ ਆਪਣੇ, ਪਰ ਹੱਥ ਜੋੜ ਕੇ ਬੇਨਤੀ ਜੀ ਵੇਲਾ ਨਹੀਂ ਜੇ ਲੱਭਣਾ, ਜਿੰਨਾ ਸਮਾਂ ਸਾਰਿਆਂ ਨੇ ਜਿੰਨਾ ਕਦੀ ਨਹੀਂ ਬਾਣੀ ਪੜ੍ਹੀ, ਹੱਥ ਜੋੜ ਬੇਨਤੀ ਇੱਕ ਜਪਜੀ ਸਾਹਿਬ ਤੇ ਸ਼ਾਮ ਨੂੰ ਰਹਿ ਰਸ ਨਾ ਭੁੱਲਿਆ ਕਰੋ। ਜਿੰਨਾ ਸਮਾਂ ਗੱਡੀ ਚਲਾਉਂਦੇ ਹਾਂ ਉਹਨਾਂ ਸਮਾਂ ਕੇਵਲ ਗੁਰੂ ਗੁਰੂ ਜਪੀ ਜਾਓ, ਚਾਦ ਰੱਖਿਓ, ਗੁਰੂ ਨਾਨਕ ਸਾਹਿਬ ਦੀ ਰਹਿਮਤ ਜ਼ਰੂਰ ਮਿਲੇਗੀ। ਅਸੀਂ ਭਰੋਸਾ ਕਰੀਏ ਨਾ, ਤੋਟਾ ਥੋੜ੍ਹਾ ਹੋਣਾ, ਫਿਰ ਇਹ ਤਾਂ ਹੋਰ ਜਪਣ ਨੂੰ ਚਾਹ ਬਣਦਾ ਹੈ। ਭਾਈ ਸਾਹਿਬ ਨੂੰ ਪੁੱਛੀਏ ਵੀ ਇਹ ਖਜ਼ਾਨੇ ਤੁਸੀਂ ਲਿਖਿਆ, ਦਰਸ਼ਨ ਕੀਤੇ, ਇਹ ਸ਼ਬਦ ਸਾਰੀ ਦੁਨੀਆ ਪੜ੍ਹਦੀ ਹੈ। ਅਗਲੇ ਹੁਣ ਕਈ ਬੰਦੇ ਕਹਿੰਦੇ ਉਹ ਗੁਰਦੁਆਰੇ ਨਹੀਂ ਜਾਣਾ, ਉੱਥੇ ਤਾਂ ਲੜਾਈਆਂ ਬੜੀਆਂ ਹੁੰਦੀਆਂ ਨੇ, ਇਹ ਕਹਿੰਦੇ ਆ ਨਾ ਕਿ ਭਾਈ ਸਾਹਿਬ ਜੀ ਵੀ ਇਹ ਮਹਾਰਾਜ ਦੀ ਬਾਣੀ ਦਾ ਇੱਕੋ ਹੈ। ਇਹ ਲੜਨ ਵਾਲੇ ਵੀ ਇੱਥੇ ਆਉਂਦੇ ਨੇ ਤੇ ਮੱਥੇ ਟੇਕ ਕੇ ਨੇਤਰਾਂ 'ਚ ਨੀਰ ਭਰ ਕੇ ਗੁਰੂ ਗੁਰੂ ਜਪਣ ਵਾਲੇ ਆਉਂਦੇ ਨੇ, ਦੋਨਾਂ ਨੂੰ ਫਿੱਟ ਨਹੀਂ ਪੈਂਦੀ। ਸੁਣੋ ਮੇਰੀ ਬੇਨਤੀ, ਮਹਾਰਾਜ ਜੀ ਭਾਈ ਸਾਹਿਬ ਇਹ ਗੱਲ ਕਹਿੰਦੇ ਆ, ਕਹਿੰਦੇ ਨੇ ਸਮੁੰਦਰ ਦਾ ਕਿਨਾਰਾ ਹੈ ਤੁਹਾਡੇ ਨੇੜੇ, ਤੇ ਸਮੁੰਦਰ ਹੈ ਆਪਣੇ। ਕਹਿੰਦੇ ਹਰ ਬੰਦਾ ਸਮੁੰਦਰ 'ਚ ਟੁੱਬੀਆਂ ਮਾਰਨ ਥੋੜ੍ਹਾ ਜਾਂਦਾ, ਕਈ ਬੰਦੇ ਸਮੁੰਦਰ ਦੇ ਕਿਨਾਰੇ ਧੁੱਪ ਸੇਕਣ ਜਾਂਦੇ ਆ, ਕਈ ਬੰਦੇ ਟਹਿਲਣ ਜਾਂਦੇ ਆ, ਕਈ ਜਿਹੜੇ ਨੇ ਉਹ ਸਿਰਫ ਤੈਰਾਕੀ ਲਹਿਰਾਂ ਤੱਕ ਕਰਨ ਜਾਂਦੇ ਆ, ਤੇ ਕਈ ਇਹੋ ਜਿਹੇ ਮਰਜੀਵੜੇ ਨੇ ਜਿਹੜੇ ਟੁੱਬੀ। ਅੱਜ ਤੇ ਚਲੋ ਸਾਇੰਸ ਨੇ ਬੜੀ ਤਰੱਕੀ ਕੀਤੀ, ਪਹਿਲਾਂ ਕਿੰਨਾ ਸਾਹ ਸੀ ਉਹਨਾਂ ਲੋਕਾਂ ਦਾ ਟੁੱਬੀ ਮਾਰ ਕੇ ਥੱਲੇ ਜਾਣਾ, ਜਿਹਨਾਂ ਟੋਬੇ ਕਹਿੰਦੇ ਸਨ। ਪਿਆਰਿਓ ਥੱਲੇ ਪਏ ਹੋਏ ਖਜ਼ਾਨੇ ਨੂੰ, ਮੋਤੀਆਂ ਨੂੰ ਚੁੱਕ ਕੇ ਬਾਹਰ ਲਿਆਉਣਾ। ਕਹਿਣ ਲੱਗੇ ਸਮੁੰਦਰ ਇੱਕ ਹੈ, ਹਰ ਇੱਕ ਦੀ ਅਪਰੋਚ ਆਪੋ ਆਪਣੀ ਹੈ। ਗੁਰੂ ਗ੍ਰੰਥ ਸਾਹਿਬ ਸਾਗਰ ਹੈ, ਕੋਈ ਸਿਰਫ ਵੇਖਣ ਜਾਂਦਾ ਹੈ, ਕੋਈ ਹੋਰ ਤਰੀਕੇ ਨਾਲ ਜਾਂਦਾ ਹੈ, ਕੋਈ ਰੱਬ ਦੀ ਬਖਸ਼ਿਸ਼ ਵਾਲਾ ਜਾਂਦਾ ਹੈ, ਜਿਹੜਾ ਸੱਚੀ ਮੁੱਚੀ ਟੁੱਬੀ ਮਾਰ ਕੇ ਆਉਂਦਾ ਹੈ ਤੇ ਸੰਗਤ ਵਿੱਚੋਂ ਕੀਮਤੀ ਮੋਤੀ ਲੈ ਕੇ ਘਰ ਨੂੰ ਚਲਾ ਜਾਂਦਾ ਹੈ। ਫਿਰ ਬੇਨਤੀ ਹੈ, ਦੂਸਰੀ ਗੱਲ, ਜੰਗਲ ਹੈ ਉਸ ਵਿੱਚ ਕਈ ਤਰ੍ਹਾਂ ਦੇ ਰੁੱਖ ਨੇ, ਜੜੀਆਂ ਬੂਟੀਆਂ ਨੇ, ਪਰ ਉਸ ਜੰਗਲ ਦੇ ਵਿੱਚ ਚੰਦਨ ਵੀ ਹੈ, ਉੱਥੇ ਮੁਸ਼ਕ ਕਪੂਰ ਵੀ ਹੈ,
ਜਿਹਨੂੰ ਪਹਿਚਾਣ ਕੇ ਸੁਗੰਧੀ ਦੀ ਉਹ ਚੰਦਨ ਮੁਸ਼ਕ ਕਪੂਰ ਉਹ ਸੁਗੰਧੀ ਵਾਲੇ ਰੁੱਖ ਕੱਟ ਕੇ ਲਿਆਉਂਦਾ, ਜਿਹਨੂੰ ਨਹੀਂ ਪਤਾ ਪਿਆਰੇ ਉਹ ਚੇਤੇ ਰੱਖਿਓ ਲੱਕੜ ਹੀ ਕੁਹਾੜੀ ਨਾਲ ਬਾਲਣ ਵੱਢ ਕੇ ਲਿਆਉਂਦਾ ਸਾਰ ਲੈਂਦਾ। ਤੀਸਰੀ ਬੇਨਤੀ ਕਰਾਂ ਭਾਈ ਸਾਹਿਬ ਦੀ ਬਚਨ ਨੇ ਮੈਂ ਤਾਂ ਹੀ ਲਿਆ ਵੀ ਤਿੱਚਰ ਮੂਲ ਨਾ ਥੁੜੀ ਦੋ। ਲੋਕ ਪਹਾੜਾਂ 'ਤੇ ਕੋਈ ਸੈਰ ਕਰਨ ਜਾ ਰਿਹਾ, ਕਈ ਫਿਰ ਖਾਨਾ ਪੱਟਦੇ ਆ, ਉਹਦੇ ਵਿੱਚੋਂ ਸੋਨਾ ਵੀ ਨਿਕਲਦਾ, ਖੀਰੇ ਵੀ ਨਿਕਲਦੇ ਆ। ਕਹਿਣ ਲੱਗੇ ਭਾਈ ਗੁਰਬਾਣੀ ਦੇ ਕੋਲ ਸਭ ਕੁਝ ਹੈ, ਕੋਈ ਪੁੱਤਰ ਲੈਣ ਜਾਂਦਾ, ਕੋਈ ਦੁੱਧ ਲੈਣ ਜਾਂਦਾ, ਕੋਈ ਅਰੋਗਤਾ ਲੈਣ ਜਾਂਦਾ, ਕੋਈ ਪਦਵੀ ਲੈਣ ਜਾਂਦਾ, ਕੋਈ ਧਨ ਲੈਣ ਜਾਂਦਾ, ਕੋਈ ਰੁਤਬੇ ਲੈਣ ਜਾਂਦਾ, ਕੋਈ ਐਸਾ ਭਾਵਨਾ ਵਾਲਾ ਜਿਹੜਾ ਗੁਰੂ ਨੂੰ ਘਰ ਲਿਆਉਣ ਵਾਸਤੇ ਜਾਂਦਾ, ਜਦੋਂ ਉਹ ਸ਼ਬਦ ਨਾਲ ਜੁੜਦਾ ਤਾਂ ਉਹਦੇ ਵਿੱਚੋਂ ਗੁਰੂ ਦੇ ਦੀਦਾਰ ਵੀ ਹੁੰਦੇ ਨੇ। ਭਾਈ ਸਾਹਿਬ ਨੇ ਲਿਖਿਆ ਜੈਸੇ ਤੋਂ ਸਕਲ ਨਿਦ ਪੂਰਨ ਸਮੁੰਦਰ ਵਿਖੇ ਹੰਸ ਮਰ ਜੀਵਾ ਨਿਸ਼ਚੈ ਪ੍ਰਸਾਦ ਪਾਵੀ, ਜੈਸੇ ਬਨ ਵਿਖੇ ਮੈਲਾ ਗਰ ਸੋਧਾ ਕਪੂਰ ਸੋਧ ਕੇ ਸੁਭਾਸੀ ਸੋ ਬਾਸ ਬਹਿ ਸਾਵੀ। ਮਹਾਰਾਜ ਕਹਿੰਦੇ ਨੇ ਤੈਸੇ ਗੁਰਬਾਣੀ ਵਿਖੇ ਸਕਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨੇਪ ਜਾਵੀ। ਮੇਰੀ ਫਿਰ ਬੇਨਤੀ ਸੁਣਿਓ ਕਿ ਸ਼ਬਦ ਹੋਈ ਹੈ, ਪਿਛਲੇ ਸਾਲ ਇਹ ਕਰਜ਼ ਕੀਤੀ ਸੀ, ਮੈਂ ਥੋੜ੍ਹੀਆਂ ਥੋੜ੍ਹੀਆਂ ਸਾਖੀਆਂ ਨਾਲ ਲੈ ਰਿਹਾ ਵੀ ਗੱਲ ਆਪਣੀ ਕਰ ਸਕਾਂ। ਇਹ ਪਲੀਜ਼ ਮੈਂ ਫਿਰ ਅਰਜ਼ ਕਰਾਂਗਾ ਕਿ ਵਿਸ਼ਾ ਇਹ ਹੀ ਹੈ, ਨਹੀਂ ਘਾਟਾ ਪੈਂਦਾ ਜਿੰਨੀ ਦੇਰ ਤੱਕ ਰੱਬ ਕਿਰਪਾ ਕਰੇ। ਅਤੇ ਜੇ ਆਪਾਂ ਬਾਹਰ ਦੇ ਬਿਜਨਸ ਵਿੱਚ ਵੀ ਗੁਰੂ ਜੀ ਨੂੰ ਨਾਰ ਲਾ ਲਈ ਕਦੇ ਘਾਟਾ ਪੈਂਦਾ ਜੀ? ਦਸਵੰਧ ਕੱਢੀਏ ਸਾਰੇ, ਬੜੇ ਬੜੇ ਗੁਰਮੁਖ ਨੇ, ਨਹੀਂ ਕਿ ਜਿਹੜਾ ਮੈਂ ਬੋਲ ਰਿਹਾ ਸਾਰੇ ਨਹੀਂ ਕਰ ਰਹੇ, ਪਰ ਦਸਵੰਧ ਹਰ ਗੁਰਸਿੱਖ ਕੱਢੇ ਦਸਵੰਧ ਕਹਿ ਕੇ, ਇਹ ਸੱਜਣ ਤਾਂ ਦਸਵੰਧ ਤੋਂ ਵੀ ਅੱਗੇ ਨਿਕਲ ਗਏ। ਪਰ ਜਿਹੜੇ ਨਹੀਂ ਕੱਢਦੇ ਪਿਆਰੇ ਦਸਵੰਧ ਜ਼ਰੂਰ ਕੱਢਿਆ ਕਰੋ, ਪੈਸੇ ਦਾ ਵੀ ਦਸਵੰਧ ਅਤੇ 24 ਘੰਟਿਆਂ ਵਿੱਚ ਟਾਈਮ ਦਾ ਦਸਵੰਧ ਵੀ ਕੱਢਣਾ ਹੈ। ਜੇ ਸਿਰਫ ਕਹੀਏ ਪੈਸੇ ਦਾ ਨਹੀਂ ਪਿਆਰੇ, ਪੈਸੇ ਦਾ ਵੀ ਅਤੇ ਸਮੇਂ ਦਾ ਵੀ ਯਤਨ ਕਰੀਏ ਵੀ ਮੇਰੇ 24 ਘੰਟਿਆਂ 'ਚ 2.5 ਘੰਟੇ, ਚਲੋ ਮੈਂ ਕਹਿੰਦਾ ਹੁੰਦਾ 2.5 ਘੰਟੇ ਤਾਂ ਬਹੁਤ ਬਖਸ਼ਿਸ਼ ਵਾਲੇ ਕੱਢਦੇ ਆ, ਪਰ 15-35 ਮਿੰਟ ਸਵੇਰੇ ਕੱਢ ਲਈਏ। ਮੈਂ ਘੱਟੋ ਘੱਟ ਕਹਿ ਰਿਹਾ 35-45 ਮਿੰਟ 'ਚ ਨੇਤਰੇ ਬੋਲ ਕੇ ਹੋ ਜਾਂਦਾ, ਅਤੇ ਸ਼ਾਮ ਨੂੰ 15 ਮਿੰਟ 'ਚ ਰਹਿਰਾਜ ਸਾਹਿਬ ਦਾ ਪਾਠ ਹੋ ਜਾਂਦਾ, ਸੌਣ ਲੱਗਿਆ 2.5 ਮਿੰਟ ਨਹੀਂ ਲੱਗਦੇ ਸੋਹਿਲਾ ਸਾਹਿਬ ਦਾ ਪਾਠ ਹੋ ਜਾਂਦਾ। ਗੁਰਮੁਖੋ ਇੰਨਾ ਸਮਾਂ ਹੀ ਕੱਢ ਲਈਏ। ਪਰ ਇੱਕ ਦਿਨ ਜਿੱਦਣ ਉਹਨੇ ਖੋਣ 'ਤੇ ਆ ਗਿਆ, ਇੱਕ ਸਾਹ ਵੀ ਨਹੀਂ ਲੈਣ ਦੇਣਾ, ਸਾਰਾ ਸਮਾਂ ਉਹਨੇ ਖੋ ਲੈਣਾ। ਪਿਛਲੇ ਸਾਲ ਵੀ ਮੈਂ ਕਿਹਾ ਕਿ ਜਿਸ ਕੋਲ ਨਾਮ ਧੰਨ ਆ ਜਾਓ ਉਹਦੇ ਵਰਗਾ ਕੋਈ ਨਹੀਂ। ਭਾਈ ਨੰਦ ਲਾਲ ਸਾਹਿਬ ਜੀ ਦਾ ਇੱਕ ਬਚਨ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਲਾਡਲੇ ਉਹ ਕਵੀ ਨੇ, ਉਹਨਾਂ ਦੀ ਰਚਨਾ ਨੂੰ ਕੀਰਤਨ ਵਿੱਚ ਗਾਉਣ ਦੀ ਪੰਥ ਨੇ ਸਵੀਕਾਰਤਾ ਦਿੱਤੀ ਹੈ। ਭਾਈ ਨੰਦ ਲਾਲ ਸਾਹਿਬ ਕਹਿੰਦੇ ਆ ਦੌਲਤੇ ਜਾਵੇਦ ਬਾਸ਼ਦ ਬੰਦਗੀ, ਜਾਵੇਦ ਦਾ ਲਫ਼ਜ਼ੀ ਅਰਥ ਹੁੰਦਾ ਜਿਹਨੇ ਕਦੀ ਖਤਮ ਨਹੀਂ ਹੋਣਾ। ਕਹਿੰਦੇ ਬੰਦਗੀ ਤੋਂ ਵੱਡੀ ਕੋਈ ਦੌਲਤ ਨਹੀਂ, ਦੌਲਤੇ ਜਾਵੇਦ ਬਾਸ਼ਦ ਬੰਦਗੀ, ਬੰਦਗੀ ਕੁਨ ਬੰਦਗੀ ਕੁਨ ਬੰਦਗੀ, ਬੰਦਗੀ ਕਰ ਸਿਮਰਨ ਕਰ। ਅਗਲੀ ਗੱਲ, ਤੂੰ ਚਾਹੁੰਦਾ ਲੋਕਾਂ 'ਚ ਮੈਨੂੰ ਲੋਕ ਜਾਣਨ, ਵੈਸੇ ਤਾਂ ਨਹੀਂ ਬੰਦਗੀ ਵਾਲਾ। ਗਰ ਬਜ਼ੁਰਗੀ ਬਾਏ ਦੱਤ ਕੁਨ ਬੰਦਗੀ, ਜੇ ਤੂੰ ਚਾਹੁੰਦਾ ਮੇਰੀ ਵਡਿਆਈ ਹੋਵੇ ਤਾਂ ਬੰਦਗੀ ਕਰਿਆ ਕਰ, ਓਏ ਸਿਮਰਨ ਕਰਿਆ ਕਰ। ਗਰ ਬਜ਼ੁਰਗੀ ਬਜ਼ੁਰਗੀ ਬਾਏ ਦੱਤ ਕੁਨ ਬੰਦਗੀ, ਵਰਨਾ ਆਖਰ ਮੇਕਸ਼ੀ ਸ਼ਰਮਿੰਦਗੀ, ਜੇ ਬੰਦਗੀ ਨਾ ਕੀਤੀ ਜਿੰਨਾ ਮਰਜ਼ੀ ਇਕੱਠਾ ਕਰਕੇ ਲੈ ਜੀ, ਰੱਬ ਦੇ ਘਰ 'ਚ ਸ਼ਰਮਿੰਦਗੀ ਹੈ। ਸ਼ਰਮ ਕੁਨ ਇਹ ਲਫ਼ਜ਼ ਸੁਣਿਓ, ਵੈਸੇ ਇਹ ਹੈ ਪਰਸ਼ੀਅਨ ਦਾ ਸ਼ਬਦ ਸ਼ਰਮ ਕਰਨਾ, ਸ਼ਰਮ ਕੁਨ ਖਾਂ ਸ਼ਰਮ ਕੁਨ ਖਾਂ ਸ਼ਰਮ ਕੁਨ। ਮਨ ਨੂੰ ਕਹਿੰਦੇ ਉਹ ਮਨਾ ਕਦੀ ਸ਼ਰਮ ਕਰ ਲੈ ਇੰਨੇ ਬੋਲ ਸੁਣ ਕੇ, ਈ ਦਿਲੇ ਚੂ ਸੰਗ ਤੇਰਾ ਦਿਲ ਪੱਥਰ ਵਰਗਾ ਕਠੋਰ ਹੋ ਗਿਆ, ਖੁਦ ਰਾ ਨਰਮ ਕਰ, ਜਿਸ ਪੱਥਰ ਨੂੰ ਪਿਘਲਾਉਣਾ ਚਾਹੁੰਦਾ ਤੇ ਬੰਦਗੀ ਕਰ, ਬੰਦਗੀ ਤੋਂ ਬਿਨਾਂ ਪੱਥਰ ਪਿਘਲਣਾ ਹੀ ਨਹੀਂ। ਇਸ ਤੋਂ ਅਗਲੀ ਬੇਨਤੀ ਸੁਣਿਓ, ਮੈਂ ਥੋੜ੍ਹੀ ਜਿਹੀ ਉਦਾਹਰਨ ਦੇਣਾ। ਬਾਬਾ ਬਕਾਲਾ ਸਾਹਿਬ ਗੋਲੀ ਚੱਲ ਗਈ, ਇਹ ਮਹਾਰਾਜ ਜੀ ਦੇ ਵੇਲੇ ਜਦੋਂ ਭਾਈ ਮੱਖਣ ਸ਼ਾਹ ਜੀ ਨੇ ਇਹ ਜਾ ਕੇ ਕਹਿ ਦਿੱਤਾ ਵੀ ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਆਪ ਸਭ ਨੂੰ ਪਤਾ ਹੈ ਇਹ ਸ਼ੀਮ ਸੰਦ ਨੇ, ਧੀਰ ਮੱਲ ਨੇ ਕਿਹਾ, ਉਹਨਾਂ ਨੇ ਮਹਾਰਾਜ ਤੇ ਗੋਲੀ ਚਲਾ ਦਿੱਤੀ। ਕੁਛ ਵਿਦਵਾਨ ਕਹਿੰਦੇ ਨੇ ਗੋਲੀ ਸਪਰਸ਼ ਕਰਕੇ ਲੰਘ ਗਈ, ਪਰ ਪਿਆਰਿਓ ਜਦੋਂ ਮਹਾਰਾਜ ਪ੍ਰਗਟ ਹੋਏ, ਸੰਗਤਾਂ ਨੇ ਕਿੰਨੀ ਉੱਥੇ ਸੇਵਾ ਕੀਤੀ, ਦੌਲਤ ਆ ਗਈ, ਬਸਤਰ ਆ ਗਈ, ਸੰਗਤ 'ਤੇ ਲੱਭਦੀ। ਉਂਝ ਅੱਜ ਵੀ ਚੇਤੇ ਰੱਖੋ, ਸੰਗਤ ਦਾ ਜਜ਼ਬਾ ਉਹੀ ਹੁੰਦਾ ਹੈ, ਆਗੂ ਹੀ ਬੇਈਮਾਨ ਹੋ ਜਾਂਦਾ, ਸੰਗਤ ਨਿਰਾਸ਼ ਹੋ ਜਾਂਦੀ ਹੈ, ਇਹ ਕੌੜਾ ਸੱਚ ਹੈ। ਉਹ ਸੰਗਤ ਨੇ ਇੰਨੀ ਦੌਲਤ ਇਕੱਠੀ ਕਰ ਦਿੱਤੀ, ਮਹਾਰਾਜ ਆਪਣੇ ਨੇਮ ਅਨੁਸਾਰ ਜਦੋਂ ਬਾਹਰ ਨਿਕਲੇ
ਉਹਨਾਂ ਗੋਲੀ ਚਾਹ ਚਲਾਈ, ਸਭ ਕੁਝ ਲੁੱਟ ਕੇ ਲੈ ਗਏ, ਜੋ ਕੁਛ ਸੀ ਧੀਰਮਲ ਜੀ ਲੈ ਗਏ, ਤੇ ਭਾਈ ਮੱਖਣ ਸ਼ਾਹ ਜੀ ਵਾਪਸ ਲੈ ਕੇ ਆਏ। ਤੇ ਉਂਝ ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਇਹ ਜਿਹੜਾ ਭਾਈ ਸਾਹਿਬ ਦਾ ਸਰੂਪ ਬਣਾਇਆ ਨਾ ਜੀ ਪ੍ਰਗਟ ਕਰਨ ਵਾਲਾ, ਉਹ ਲੱਗਦਾ ਜਵਾਨ। ਹਿਸਟਰੀ ਪੜ੍ਹ ਕੇ ਦੇਖੋ, ਭਾਈ ਸਾਹਿਬ ਦੀ ਉਮਰ 70 ਸਾਲ ਤੋਂ ਵੱਧ ਸੀ ਜਦੋਂ ਗੁਰਦੇਵ ਨੂੰ ਪ੍ਰਗਟ ਕੀਤਾ ਉਹਨਾਂ ਨੇ, ਕਿਉਂਕਿ ਉਹ ਤਕਰੀਬਨ ਉਸ 'ਤੇ ਜਿਵੇਂ ਜਵਾਨੀ ਦੀ ਅਵਸਥਾ ਨਹੀਂ ਸੀ, ਬਜ਼ੁਰਗ ਸਨ ਭਾਈ ਮੱਖਣ ਸ਼ਾਹ ਜੀ। ਉਹਨਾਂ ਨੇ ਸਭ ਕੁਝ ਲੈਣ ਦਾ ਵਾਪਸ ਪਤਾ ਲੱਗਾ ਤਾਂ, ਅਤੇ ਮਹਾਰਾਜ ਜੀ ਨੇ ਕਿਹਾ ਕਿ ਸਭ ਕੁਝ ਦੇ ਦਿਓ, ਉਹਨਾਂ ਨੂੰ ਪੈਸਾ ਚਾਹੀਦਾ ਨਾ। ਧੀਰਮਲ ਜੀ ਨੀਵੀਂ ਪਾਈ ਖਲੋਤੇ, ਗੁਰੂ ਸਾਹਿਬ ਕਹਿੰਦੇ ਸਭ ਕੁਝ ਦੇ ਦਿਓ ਇਹਨਾਂ ਨੂੰ, ਜੋ ਚਾਹੀਦਾ ਲੈ ਜਾਓ। ਮਾਤਾ ਨਾਨਕੀ ਜੀ ਨੇ ਕਿਹਾ ਪੁੱਤ ਆਪਣੇ ਘਰ ਦੀਆਂ ਵਸਤੂਆਂ ਵੀ। ਉੱਥੇ ਸਾਡਾ ਇਤਿਹਾਸ ਕਹਿੰਦਾ ਹੈ ਕਿ ਮਹਾਰਾਜ ਜੀ ਨੇ ਬਚਨ ਕਿਹਾ, ਮਾਈ ਮੈਂ ਧਨ ਪਾਇਓ ਹਰਨਾਮ, ਹੇ ਮੇਰੀ ਇਹ ਮਾਂ ਹਾਂ ਤਾਂ ਜਣਾ ਖਣਾ ਇਕੱਠਾ ਕਰ ਲਏਗਾ, ਮੈਂ ਗੁਰੂ ਨਾਨਕ ਸਾਹਿਬ ਦਾ ਸ਼ੁਕਰ ਕਰਨਾ, ਮੈਨੂੰ ਨਾਮ ਦਾ ਧਨ ਮਿਲਿਆ ਹੈ। ਉਹਨੂੰ ਗੋਲੀ ਵੀ ਨਹੀਂ ਖੋ ਸਕਦੀ, ਮੇਰੀ ਫਿਰ ਅਰਜ ਦੇ, ਆ ਬਾਹਰ ਦੇ ਪੈਸੇ ਨੂੰ ਅੱਗ ਲੱਗ ਸਕਦੀ ਹੈ, ਕੋਈ ਲੁੱਟ ਸਕਦਾ, ਕੋਈ ਧੋਖਾ ਕਰ ਸਕਦਾ, ਕੋਈ ਫਰੋਡ ਕਰ ਸਕਦਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਜਿਹਦੇ ਕੋਲ ਨਾਮ ਧਨ ਹੈ, ਨਾ ਉਹਨੂੰ ਅੱਗ ਲੱਗਦੀ ਹੈ, ਨਾ ਉਹ ਡੁੱਬਦਾ, ਨਾ ਸੜਦਾ। ਦੁਨੀਆਂ 'ਚ ਕੋਈ ਫਰੋਡੀ ਨਹੀਂ ਜਿਹੜਾ ਬੰਦਗੀ ਕਰਨ ਵਾਲੇ ਦਾ ਅੰਦਰ ਦੀ ਬੰਦਗੀ ਖੋ ਸਕੇ। ਮਹਾਰਾਜ ਕਹਿੰਦੇ ਮਾਈ ਮੈਂ ਧਨ ਪਾਇਓ ਹਰਨਾਮ, ਮਨ ਮੇਰੋ ਧਾਵਨ ਤੇ ਛੁੱਟਿਓ ਕਰ ਬੈਠੋ ਵਿਸਰਾਮ, ਮਾਇਆ ਮਮਤਾ ਤਨ ਤੇ ਭਾਗੀ ਉਪਜੋ ਨਿਰਮਲ ਗਿਆਨ, ਲੋਭ ਮੋਹ ਇਹ ਪਰਸ ਨਾ ਸਕੈ ਗਈ ਭਗਤ ਭਗਵਾਨ, ਜਨਮ ਜਨਮ ਕਾ ਸੰਸਾ ਚੁੱਕਾ ਰਤਨ ਨਾਮ ਜਪ ਪਾਇਆ। ਪਿਆਰਿਓ ਰਤਨ ਨਾਮ ਜਪ ਪਾਇਆ ਸ਼ਬਦ ਖੁੱਟ ਬਾਬਾ ਨਾਨਕਾ। ਫਿਰ ਬੇਨਤੀ, ਹਜ਼ੂਰ ਕਹਿੰਦੇ ਕਮੀ ਨਹੀਂ, ਮੈਂ ਫਿਰ ਆਪ ਨੂੰ ਅਰਜ਼ ਕਰਾਂਗਾ ਕਿ ਕਬੀਰ ਸਾਹਿਬ ਨੇ ਸੱਚੀ ਲੋ ਰੋਟੀ ਬੜੀ ਮੁਸ਼ਕਲ ਨਾਲ ਚੱਲਦੀ ਸੀ, ਜੇ ਇਹ ਵੀ ਮਾਪਦੰਡ ਨਾ ਰੱਖੀਏ ਜੀ, ਬੰਦਗੀ ਕਰਨ ਵਾਲੇ ਕੋਲ ਬੜਾ ਪੈਸਾ ਹੋਣਾ ਹੈ। ਜਦੋਂ ਮੈਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨਾ ਤਾਂ ਮੇਰੇ ਮਨ 'ਚ ਆਉਂਦਾ ਵੀ ਉੱਥੇ ਤਾਂ ਰੋਟੀ ਮੁਸ਼ਕਲ ਚੱਲਦੀ ਸੀ, ਅਤੇ ਜਦੋਂ ਕੋਈ ਬਾਹਰੋਂ ਸਾਧੂ ਸੰਤ ਆ ਜਾਂਦਾ ਸੀ ਉਹਨੂੰ ਪ੍ਰਸ਼ਾਦਾ ਛਕਾਉਂਦੇ, ਘਰ ਕਲੇਸ਼ ਪੈਂਦਾ, ਅਤੇ ਭਗਤ ਜਿਹੜਾ ਕਦੀ ਵੀ ਪਰਦੇ 'ਚ ਨਹੀਂ ਜੀਂਦਾ, ਸੱਚੀ ਮੁੱਚੀ ਉਹ ਪਾਰਦਰਸ਼ੀ ਹੁੰਦਾ ਹੈ। ਘਰ 'ਚ ਲੜਾਈ ਹੋ ਗਈ, ਉਹਨਾਂ ਕਹਿਤਾ ਉਹਨਾਂ ਦਾ ਬਚਨ ਸੁਣੋ ਜਠਾਨੀ, ਸੁਣੋ ਦਰਾਨੀ, ਅਚਰਜ ਏਕ ਭਇਓ ਸਾਤ ਸੂਤ ਇਨ ਮੁੰਡੀਏ ਨੂੰ ਖੋਏ, ਇਹ ਮੁੰਡੀਆ ਕਿਉਂ ਨਾ ਮੂਇਓ। ਉਹ 'ਚ ਇੱਕ ਬਚਨ ਹੈ, ਇੱਕ ਦੋ ਮੰਦਰ ਇੱਕ ਦੋ ਬਾਂਟ ਹਮਕੋ ਸਾਥਰ ਉਨਕੋ ਖਾਟ, ਥੋੜ੍ਹੇ ਅਰਥ ਮੈਂ ਕਰ ਦੇਣਾ। ਕਹਿੰਦੇ ਨੇ ਕਬੀਰ ਸਾਹਿਬ ਦੇ ਘਰੋਂ ਸਾਰਿਆਂ ਨੇ ਅਰਥ ਹੀ ਕੀਤੇ ਨੇ, ਘੁਮਾ ਕੇ ਅਰਥ ਹੀ ਹੋ ਹੀ ਨਹੀਂ ਸਕਦੇ ਕੋਈ। ਕਹਿੰਦੇ ਇੱਕ ਅੱਧਾ ਦੋ ਬੰਦੇ ਤਾਂ ਘਰ 'ਚ ਬੈਠੇ ਨੇ ਬੰਦਗੀ ਕਰਨ ਵਾਲੇ, ਸਾਧੂ ਮਿਲੇ, ਚੱਲ ਵੀ ਮੇਰੇ ਘਰ ਚੱਲ, ਅਤੇ ਦੋ ਰਾਹ 'ਚ ਵਿਦਿਆ ਕਰਕੇ ਹੁੰਦਾ, ਇੱਕ ਦੋ ਮੰਦਰ, ਮੰਦਰ ਦਾ ਅਰਥ ਆ ਦੇਵਾਲਿਆ ਨਹੀਂ ਘਰ, ਇੱਕ ਦੋ ਬਾਂਟ ਦੋ ਨੂੰ ਵਿਦਿਆ ਕਰਕੇ ਹੁੰਦਾ, ਦੋ ਬੈਠੇ ਨੇ ਇਹਨਾਂ ਨੂੰ ਰੋਟੀ ਖਵਾਉਂਦੇ ਆ ਤਾਂ ਦੋ ਹੋਰ ਲੈ ਹੁੰਦਾ। ਹਮਕੋ ਸਾਥਰ, ਸਾਥਰ ਦਰ ਸਮਝ ਕਹਿੰਦੇ ਥੱਲੇ ਕੱਪੜ ਤੱਪੜ ਵਿਛਾਉਣਾ, ਸਾਨੂੰ ਨਿਆਣਿਆਂ ਨੂੰ ਕਹਿੰਦਾ ਥੱਲੇ ਪੈ ਕੇ ਆਰਾਮ ਕਰੋ, ਸਾਧੂ ਆਏ ਨੇ ਮੰਜੀ ਇਹਨਾਂ ਨੂੰ ਦੇਈਏ। ਹਮਕੋ ਸਾਥਰ ਉਨਕੋ ਖਾਟ ਅੱਗੇ ਮੂੰਡ ਪਲੋਸ, ਕਈ ਸੱਜਣੇ ਦੇ ਅਰਥ ਇਹ ਵੀ ਕਰਦੇ ਨੇ ਜੀ, ਉਹ ਸਿਰ ਖੁਰਕਦੇ ਨੇ, ਮੈਨੂੰ ਇੰਝ ਲੱਗਦਾ ਮੂੰਡ ਪਲੋਸ, ਉਹ ਹੱਥੀਂ ਸੇਵਾ ਵੀ ਕਰਦੇ ਹੋਣਗੇ, ਉਹਨਾਂ ਦੇ ਸਿਰ ਦੇ ਵਿੱਚ ਮਾਲਿਸ਼ ਵੀ ਕਰਦਾ। ਮੂੰਡ ਪਲੋਸ ਕਮਰਬੰਦ ਪੋਥੀ, ਹਮਕੋ ਚਾਵਲ ਉਨਕੋ ਰੋਟੀ, ਸਾਨੂੰ ਕਹਿੰਦੇ ਨੇ ਭੱਠੀ ਤੋਂ ਦਾਣੇ ਬਣਾ ਕੇ ਚਾਵਲੋ, ਅੱਜ ਦੀ ਰੋਟੀ ਗੁਰਮੁਖਾਂ ਨੂੰ ਛਕਾ ਦਿਓ। ਮੈਂ ਸੱਚੀ ਦੱਸੋ ਕਿ ਇਹਦਾ ਮਤਲਬ ਉਹਨਾਂ ਦੀ ਫਾਈਨੈਂਸ਼ਲੀ ਹਾਲਤ ਕੋਈ ਇੰਨੀ ਥੋੜ੍ਹਾ ਯਾਦ ਹੈ। ਜਦੋਂ ਇਹ ਮਾਂ ਕਹਿੰਦੀ ਹੈ ਇਹ ਬਾਰਕ ਕੈਸੇ ਜੀਵੈ ਰਗੁਰਾਈ, ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰਕ ਕੈਸੇ ਜੀਵੈ ਰਗੁਰਾਈ, ਬਾਹਰ ਮੁਖੀ ਦੌਲਤ ਇੰਨੀ ਨਹੀਂ ਪਰ ਅੰਦਰੋਂ ਇੰਨੇ ਜੁੜਿਆ। ਕਹਿੰਦੇ ਆ ਅਗਨ ਨਾ ਦਹੈ ਪਵਨ ਨੀ ਮਗਨੈ ਤਸਕਰ ਨੇਰ ਨਾ ਜਾਵੇ, ਕਹਿੰਦੇ ਮੇਰੇ ਜਿਹੜੀ ਦੌਲਤ ਹੈ ਅੱਗ ਲੱਗ ਕੇ ਆ ਸਰੀਰ ਤਾਂ ਸੜ ਜੂਗਾ ਚਿਖਾ 'ਚ, ਪਰ ਜਿਹੜਾ ਸਰੀਰ ਨਾਲ ਬੰਦਗੀ ਕੀਤੀ ਹੈ ਕਿਹੜੀ ਮੜੀ ਅਤੇ ਕਿਹੜਾ ਫਿਉਨਲ ਹੋਵੇ ਜਿਹੜਾ ਬੰਦੇ ਦੀ ਬੰਦਗੀ ਨੂੰ ਸਾਰ ਸਕੇ, ਬੰਦਗੀ ਕਦੀ ਨਹੀਂ ਸੜਦੀ। ਮਹਾਰਾਜ ਜੀ ਸ਼ਬਦ ਨੇ ਅਗਨ ਨਾ ਦਹਿ ਪਵਨ ਨਹੀਂ ਮਗਨ ਹੈ, ਜਿੰਨੇ ਮਰਜ਼ੀ ਆ ਵਾਵ ਰੋਲੇ ਆ ਜਾਣ ਘਰਾਂ ਦੇ ਘਰਾਂ ਨੂੰ ਉਡਾ ਕੇ ਲੈ ਜਾਣਗੇ, ਸਵਾਦ ਤਾਂ ਹੈ ਕਿਤੇ ਬੰਦਗੀ ਨੂੰ ਰੋਲਾ ਉਡਾ ਕੇ ਦਿਖਾਏ।
ਉਹਦੇ ਨੇੜੇ ਅੱਗ ਨਹੀਂ ਜਾਂਦੀ, ਅੱਗ ਨਾ ਦਹਿ ਪਵਨ ਨੀ ਮਗਨ ਹੈ ਤਸਕਰ ਨੇਰ ਨਾ ਆਵੇ। ਰਾਮ ਨਾਮ ਧਨ ਕਰ ਸੰਚੌਨੀ ਸੋ ਧਨ ਕਤਹੀ ਨਾ ਜਾਵੇ, ਹਮਰਾ ਧਨ ਮਾਧੋ ਗੋਬਿੰਦ ਧਰਨੀ ਧਰ। ਇਹ ਸਾਰ ਧਨ ਕਹੀਏ, ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ ਸੋ ਸੁਖ ਰਾਜ ਨਾ ਲਈਏ। ਮੈਂ ਫਿਰ ਬੇਨਤੀ ਕਰਾਂਗਾ ਗੁਰਮੁਖੋ, ਇਹ ਮਹਾਰਾਜ ਉਸ ਖਜ਼ਾਨੇ ਨੂੰ ਕਹਿ ਰਿਹਾ ਜਿਹੜੀ ਬੰਦਗੀ ਹੈ, ਤਿੱਚਰ ਮੂਲ ਨਾ ਥੁੜੀ ਦੋ, ਜਿੱਚਰ ਆਪ ਕਿਰਪਾਲ ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਹੁਣ ਇਸ ਤੋਂ ਅਗਲਾ ਬਚਨ ਮਹਾਰਾਜ ਜੀ ਨੇ ਫਰਮਾਇਆ ਕਿ ਖੰਭ ਵਿਕਾਂਦੜੇ ਜੇ ਲਹਾਂ, ਖੰਭ ਵਿਕਾਂਦੜੇ ਕਿੱਡੀ ਵੱਡੀ ਉਡਾਰੀ ਹੈ ਜੀ। ਖੰਭ ਦਾ ਅਰਥ ਹੋ ਗਿਆ ਪੰਖ, ਪੰਜਾਬੀ ਚ ਸ਼ਬਦ ਖੰਭ। ਵਿਕਾਂਦੜੇ ਦਾ ਅਰਥ ਕਿਤੇ ਵਿਕਦੇ ਹੋਣ, ਕਿਤੇ ਲੱਭਦੇ ਹੋਣ। ਜੇ ਲਹਾਂ, ਮਹਾਰਾਜ ਕਹਿੰਦੇ ਮੈਨੂੰ ਦੱਸ ਪਾਓ ਇਹ ਖੰਭ ਮਿਲਦੇ ਨੇ ਕਿਤੇ। ਇਹ ਇਕੱਲਾ ਸ਼ਾਇਰੀ ਨਹੀਂ, ਕੇਵਲ ਤਖੈਲ ਨਹੀਂ, ਸਿਰਫ ਖਿਆਲ ਨਹੀਂ, ਇਹਦੇ ਵਿੱਚ ਵੀ ਬੜੇ ਗਹਿਰੇ ਅਰਥ ਨੇ। ਖੰਭ ਵੀ ਕੰਧੜੇ ਜੇ ਲਹਾਂ, ਜੇ ਮੈਨੂੰ ਕਿਤੇ ਪੰਖ ਖੰਭ ਮਿਲ ਜਾਣ, ਕੋਈ ਵੇਚਦਾ ਹੋਵੇ, ਜੇ ਲਹਾਂ ਮੈਂ ਲੈ ਲਵਾਂ। ਕਿਵੇਂ ਲਵਾਂ ਜੀ? ਕਿ ਨਾ, ਕਿ ਨਾ ਦਾ ਅਰਥ ਵੀ ਉਹਨੇ ਲੈਣਾ ਹੈ ਨਾ, ਕਿ ਨਾ ਸਾਵੀ ਤੋਲ, ਪਾਠ ਇੱਥੇ ਸਾਵੀ ਹੈ, ਅਸੀਂ ਅਰਥ ਕਰਾਂਗੇ ਸਾਵੀ। ਸਾਵੀ ਦਾ ਅਰਥ ਬਰਾਬਰ, ਹਾਂਜੀ, ਕਹਿੰਦੇ ਸਾਵਾਂ ਸਾਵਾਂ ਤੋਲ ਦਿਓ, ਇਹ ਬੜਾ ਪੁਰਾਣਾ ਸ਼ਬਦ ਹੈ ਜੀ ਸਾਵਾਂ। ਕਿ ਨਾ ਸਾਵੀ ਤੋਲ, ਮੈਨੂੰ ਕੋਈ ਖੰਭਾਂ ਦੀ ਦਸ ਪਾ ਦਿਓ ਜਿਹੜੇ ਰੱਬ ਦੇ ਘਰ ਲੈ ਕੇ ਜਾਂਦੇ ਨੇ। ਅਤੇ ਮਹਾਰਾਜ ਨੇ ਅੱਗੇ ਨਾਲ ਕਹਿ ਦਿੱਤਾ, ਉਹ ਖੰਭ ਅਕਲ ਨਾਲ ਪੈਸੇ ਨਾਲ ਨਹੀਂ ਮਿਲਦੇ, ਉਹ ਸਿਮਰਨ ਅਤੇ ਸੇਵਾ ਦਾ ਖੰਭ ਉਹਨੂੰ ਮਿਲਦਾ ਜਿਹੜਾ ਆਪਣਾ ਤਨ ਮਨ ਧਨ ਗੁਰੂ ਨੂੰ ਦੇ ਦਿੰਦਾ ਹੈ। ਇਹਦੇ ਗਹਿਰੇ ਅਰਥ ਇਹ ਨੇ ਕਿ ਨਾ ਸਾਵੀ ਤੋਲ, ਸਾਵੀ ਦਾ ਅਰਥ ਬਰਾਬਰ, ਮੈਂ ਉਹਦੇ ਬਰਾਬਰ ਕੀ ਤੋਲ ਕੇ ਦਿਆਂ। ਇਹਦਾ ਅਖਰੀ, ਇਹਦਾ ਜਿਹੜਾ ਅੰਤਰੀਵ ਅਰਥ ਹੋਵੇਗਾ, ਮੈਂ ਅਖਰੀ ਅਰਥ ਕੀਤਾ ਕਿ ਨਾ ਆਪਣੇ ਬਰਾਬਰ ਤੋਲ ਦਿਆਂ, ਇਹਦਾ ਮਤਲਬ ਮੈਂ ਆਪਣਾ ਤਨ ਮਨ ਧਨ ਸਭ ਕੁਝ ਦੇ ਦਿਆਂ। ਮੇਰੇ ਸਤਿਗੁਰੂ ਕਿਰਪਾ ਕਰ, ਮੈਨੂੰ ਉਹ ਖੰਭ ਦੇ ਦੇ ਜਿਹੜੇ ਰੱਬ ਦੇ ਘਰ ਨੂੰ ਲੈ ਕੇ ਜਾਂਦੇ ਆ। ਖੰਭ ਵੀ ਕਾਂਦੜੇ ਜੇ ਲਹਾਂ, ਕਿ ਨਾ ਸਾਵੀ ਤੋਲ, ਇਹਦੀ ਫਿਰ ਬੇਨਤੀ ਸੁਣਿਓ। ਸੱਚੀ ਮੁੱਚੀ ਇਹ ਖੰਭ ਪੈਸੇ ਨਾਲ ਨਹੀਂ ਮਿਲਦੇ, ਇਹ ਕਥਾ ਕਰਨੇ ਵਿਦਵਤਾ ਨਾਲ, ਗਿਆਨੀਆਂ ਨੂੰ ਗਿਆਨ ਨਾਲ ਵੀ ਨਹੀਂ ਮਿਲਦੇ। ਰਾਵਣ ਦਾ ਜ਼ਿਕਰ ਮੈਂ ਇੱਕ ਵਾਰ ਕਿਹਾ ਸੀ, ਬਾਕੀ ਤਾਂ ਸਾਰੀਆਂ ਥਾਵਾਂ 'ਤੇ ਉਹਨੂੰ ਨੈਗੇਟਿਵ ਹੀ ਦੱਸਿਆ, ਅਤੇ ਮੈਂ ਲਾਈਵ ਚੱਲ ਰਿਹਾ। ਇੱਕ ਬੇਨਤੀ ਤੁਹਾਨੂੰ ਕਰਾਂਗਾ, ਉਦਣ ਵੀ ਇੱਥੇ ਕਿਹਾ ਵੀ ਕਦੀ ਵੀ ਗੁਰੂ ਦੇ ਸ਼ਬਦ ਤੋਂ ਅੱਗੇ ਨਿਕਲ ਕੇ ਦਾਅਵੇ ਨਹੀਂ ਕਰੀਦੇ ਹੁੰਦੇ। ਮੇਰਾ ਖਿਆਲ, ਮੈਂ ਆਪ ਕਥਾ ਹੀ ਸੁਣੇ ਬੜੇ ਵਿਦਵਾਨ, ਉਹ ਦੁਸ਼ਹਿਰੇ ਵਾਲੇ ਦਿਨ ਜਿਉਂ ਸ਼ੁਰੂ ਕਰਦੇ ਹਨ ਰਾਵਣ ਦੀ ਗੱਲ, ਬੜਾ ਧਰਮਾਤਮਾ ਸੀ, ਬੜਾ ਪਹੁੰਚਿਆ ਸੀ, ਚਾਰ ਵੇਦਾਂ ਦਾ ਗਿਆਤਾ ਸੀ। ਪਰ ਇੱਕ ਮੇਰੀ ਬੇਨਤੀ ਜੇ ਕਿ ਗੁਰੂ ਨਾਨਕ ਸਾਹਿਬ ਨੂੰ ਪਤਾ ਨਹੀਂ, ਉਹ ਤਾਂ ਕਹਿੰਦੇ ਭੁੱਲਾ ਦੈਂਤ ਨਾ ਸਮਝੀ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਕਿ ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਅਤੇ ਕਥਾ ਕਰਨ ਵਾਲਾ ਕਹਿੰਦਾ ਉਹਦੇ ਵਰਗਾ ਸਿਆਣਾ ਕੋਈ ਨਹੀਂ। ਫਿਰ ਗੁਰੂ ਗ੍ਰੰਥ ਸਾਹਿਬ ਵਹਿੰਦੇ ਹੋਣਗੇ ਵੀ ਮੈਂ ਗਲਤ ਹਾਂ ਕਿ ਤੂੰ ਗਲਤ ਹੈ। ਇਹ ਗੱਲ ਬੜੀ ਮੇਰੀ ਬੇਨਤੀ 'ਚ, ਕੱਲ੍ਹ ਨੂੰ ਅਗਲੇ ਕਹਿਣਗੇ ਵੀ ਇਹ ਮੈਂ ਲਾਈਵ ਕਹਿ ਰਿਹਾ, ਅਗਲੇ ਕਹਿਣਗੇ ਉਹ ਸਿੱਖੋ ਸੱਚੀ ਖਿਮਾ ਕਰ ਦਿਓ, ਉਹ ਕਹਿਣਗੇ ਕਿ ਤੁਸੀਂ ਆਪ ਤਾਂ ਆਪਣਾ ਖੰਡਨ ਕਰਦੇ ਪਏ ਨਹੀਂ ਪਿਆਰਿਓ, ਜੇ ਗੁਰੂ ਨੇ ਕਿਹਾ ਮੂਰਖ ਰਾਵਣ ਕਿਆ ਲੈ ਗਿਆ, ਭੁੱਲਾ ਦੈਂਤ ਨਾ ਸਮਝੀ। ਐਵੇਂ ਗੁਰੂ ਦੇ ਸ਼ਬਦ ਤੋਂ ਵੱਧ ਕੇ ਖੱਬੇ ਸੱਜੇ ਵਿਆਖਿਆ, ਹਾਂ ਇੱਕ ਥਾਂ 'ਤੇ ਉਹਦਾ ਪੋਜ਼ਿਟਿਵ ਪੱਖ ਆਇਆ ਹੈ, ਉਹ ਗੁਰੂ ਅਰਜਨ ਸਾਹਿਬ ਨੇ ਲਿਆ ਹੈ। ਉਸ ਵਿੱਚ ਮਹਾਰਾਜ ਜੀ ਨੇ ਬਚਨ ਕੀਤਾ, ਕਿਉਂਕਿ ਰਾਵਣ ਨੇ ਸ਼ਿਵ ਜੀ ਦੀ ਪੂਜਾ ਕੀਤੀ ਸੀ। ਮੈਂ ਫਿਰ ਅਰਜ਼ ਕਰਾਂਗਾ, ਮੈਂ ਇਹ ਸਿਰਫ ਕਥਾ ਲਈ ਕਹਿ ਰਿਹਾ। ਕਹਿੰਦੇ ਉਹਨਾਂ ਨੇ ਬਖਸ਼ਿਸ਼ ਲੈਣ ਲਈ ਸੋਨੇ ਦੀ ਲੰਕਾ ਹੈ, ਉਹਦੇ ਕੋਲ ਕਿਸ ਚੀਜ਼ ਦੀ ਕਮੀ? ਕਿ ਨਾ ਸਾਵੀ ਤੋਲ ਦਰ ਤੋਂ ਮੈਂ ਕਰ ਰਿਹਾ, ਇੱਥੇ ਥੋੜ੍ਹਾ ਕਿਹਾ ਮੈਨੂੰ ਖੰਭ ਮਿਲ ਜਾਣ ਅਤੇ ਮੈਂ ਅਕਾਊਂਟ 'ਚ ਪੈਸੇ ਪਾ ਦਿਆਂਗਾ, ਮੈਨੂੰ ਖੰਭ ਮਿਲ ਜਾਣ ਮੈਂ ਭੇਟਾ ਦੇ ਦਿਆਂਗਾ। ਏਡੀ ਵੱਡੀ ਗੱਲ ਕਹਿ ਦਿੱਤੀ ਕਿ ਨਾ ਸਾਵੀ ਤੋਲ। ਜਦੋਂ ਇਸ ਨੂੰ ਰਾਵਣ ਨੇ ਖੁਸ਼ ਕੀਤਾ, ਆਪਣਾ ਸਿਰ 10 ਵਾਰੀ ਵੱਢ ਕੇ, ਕਿਹਾ ਜਾਂਦਾ ਆਪਣਾ ਸਿਰ ਵੱਢ ਕੇ ਭੇਟ ਕੀਤਾ, ਕਿਉਂਕਿ ਬੰਦਗੀ ਸਿਰ ਵੱਢ ਕੇ ਦੇਣ ਤੋਂ ਬਿਨਾਂ ਨਸੀਬ ਨਹੀਂ ਹੁੰਦੀ। ਮਹਾਰਾਜ ਜੀ ਨੇ ਕਿਹਾ ਸੰਮਨ ਜਾਓ ਉਸ ਪ੍ਰੇਮ ਕੀ, ਸੰਮਨ ਜਾਓ ਉਸ ਪ੍ਰੇਮ ਕੀ, ਇਹ ਚੌ ਬੋਲੇ, ਸੰਮਨ ਜਾਓ ਉਸ ਪ੍ਰੇਮ ਕੀ, ਦਮ ਕਿਉਂ ਹੋਤੀ ਸਾਠ, ਜੇ ਪੈਸੇ ਨਾਲ ਮਿਲਦਾ ਹੁੰਦਾ ਰਾਵਣ ਕੁੱਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਠ। ਫਿਰ ਬੇਨਤੀ ਸੁਣਿਓ,
ਧਨ ਨਹੀਂ ਕੇਵਲ ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਇਤ ਮਾਰਗ ਚੱਲੇ ਭਾਈ ਅੜੇ ਗੁਰ ਕਹੇ ਸੋ ਕਾਰ ਕਮਾਏ ਜੀਓ। ਕਾਰ ਕਮਾਏ ਦਰ ਥੋੜ੍ਹਾ ਵੀ ਦੌਲਤ ਨਾਲ ਮਿਲ ਚੁੱਕਾ। ਤਿਆਗੇ ਮਨ ਕੀ ਮਤਰੀ ਵਿਸਾਰੈ ਦੂਜਾ ਭਾਉ ਜੀਓ, ਇਉਂ ਪਾਵੈ ਹਰ ਦਰਸਾਵੜਾ ਨ ਲੱਗੈ ਤੱਤੀ ਵਾਹੁ ਜੀਓ। ਕੰਚਨ ਸਿਓ ਪਾਈਐ ਨਹੀਂ ਤੋਲ, ਫਿਰ ਬੇਨਤੀ ਸੋਨੇ ਨਾਲ ਗੁੰਬਦ ਲੱਗ ਜਾਣਗੇ ਜੀ ਗੁਰਦੁਆਰੇ ਦੇ, ਪਾਲਕੀ ਵਧੀਆ ਆਜੂਗੀ। ਚੰਗੀ ਗੱਲ ਹੈ, ਇਹ ਕਰਨਾ ਚਾਹੀਦਾ। ਪਰ ਮੈਂ ਤੁਹਾਨੂੰ ਫਿਰ ਬੇਨਤੀ ਕਰਾਂਗਾ, ਜਿਵੇਂ ਭਾਈ ਸਾਹਿਬ ਵੀ ਕਹਿ ਗਏ, ਇਹ ਨਹੀਂ ਕਿ ਇਕੱਲਾ ਅਸੀਂ ਇੱਥੇ ਕਹਿ ਰਹੇ ਹਾਂ। ਉਹ ਗੁਰਮੁਖੋ, ਕੌਮਾਂ ਉਹ ਬਚਦੀਆਂ ਨੇ ਜਿਹੜੀਆਂ ਆਪਣੇ ਅੱਗੇ ਜਾਨਸ਼ੀਨ ਪੈਦਾ ਕਰ ਜਾਂਦੀਆਂ ਨੇ। ਜਿਹੜੀ ਸਿਆਸੀ ਪਾਰਟੀ, ਜਿਹੜੀ ਕੌਮ, ਜਿਹੜਾ ਬਾਪ, ਜਿਹੜੀ ਕੋਈ ਵੀ ਜਥੇਬੰਦੀ ਕਬਜ਼ਾ ਕਰਕੇ ਆਪਣੇ ਤੋਂ ਬਾਅਦ ਚੰਗੇ ਬੰਦੇ ਨੂੰ ਉੱਠਣ ਨਾ ਦੇ, ਯਾਦ ਰੱਖਿਓ ਉਹਨੂੰ ਕਿਸੇ ਨੇ ਮਾਰਨਾ ਕਿ ਉਹ ਖੁਦ ਮਰਨ ਵਾਲੇ ਪਾਸੇ ਤੁਰ ਪੈਂਦੇ। ਇਸ ਨੁਕਤੇ ਨੂੰ ਧਿਆਨ ਨਾਲ ਸੁਣਿਓ। ਕਿੰਨੇ ਬੰਦਗੀ ਵਾਲੇ ਹੋਏ ਜੀ ਭਾਰਤ ਵਿੱਚ, 15 ਤੇ ਭਗਤ ਮਹਾਂਪੁਰਖ ਨੇ ਜਿਨ੍ਹਾਂ ਦੀ ਬਾਣੀ ਅਸੀਂ ਪੜ੍ਹਨੇ। ਪਰ ਇਹ 239 ਸਾਲ ਕਿਵੇਂ ਚੱਲਦਾ ਰਿਹਾ ਸਾਰਾ ਵਰਤਾਰਾ? 1469 ਤੋਂ ਲੈ ਕੇ 1708 ਤੱਕ ਇਹ ਕਿਵੇਂ ਵਰਤਾਰਾ ਸਾਲਾਂ ਚੱਲਿਆ? ਕਿਉਂਕਿ ਗੁਰੂ ਘਰ ਦੇ ਵਿੱਚ 10 ਪਾਤਸ਼ਾਹਾਂ ਵਿੱਚੋਂ ਹਰ ਪਾਤਸ਼ਾਹੀ ਨੇ ਆਪਣਾ ਚੋਲਾ ਸੰਕੋਚਨ ਤੋਂ ਪਹਿਲਾਂ ਦੱਸ ਦਿੱਤਾ, ਮੇਰੇ ਤੋਂ ਬਾਅਦ ਕੌਣ ਹੈ। ਅਤੇ ਆਪ ਕੋਈ ਦਿਨ ਜੀਵਤ ਰਹੇ, ਮੈਂ ਜੀਵਤ ਲੱਭ ਜਿਵੇਂ ਮੈਨੂੰ ਚੰਗਾ ਨਹੀਂ ਲੱਗ ਰਿਹਾ। ਗੁਰੂ ਸਮਰੱਥ, ਮੈਂ ਅੱਗੇ ਵੀ ਕਿਹਾ ਗੁਰੂ ਤਾਂ ਸਦਾ ਹੀ ਜਿਉਂਦਾ। ਹਾਲਾਂ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ ਨੂੰ ਇਹ ਗੱਲ ਚੇਤੇ ਰੱਖਿਓ, ਸਹਿ ਟਿੱਕਾ ਦਿੱਤੋਸ਼ ਜੀਵਦੈ। ਇੱਥੋਂ ਤੱਕ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸੱਚਖੰਡ ਪਿਆਨਾ ਬਾਦ ਕੀਤਾ, ਪਹਿਲਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਦਿੱਤਾ ਹੈ। ਮੇਰੀ ਜਗ੍ਹਾ ਗੁਰੂ ਗ੍ਰੰਥ ਸਾਹਿਬ ਜੀ ਕੋ ਗੁਰੂ ਜਾਣਨਾ, ਅਤੇ ਕਮਾਲ ਕਰ ਦਿੱਤੀ ਆਪਣੀ ਜਿਹੜੀ ਉਹ ਹਰੀ ਜੋਤ ਸੀ, ਬੜੀ ਗਹਿਰੀ ਵਿਆਖਿਆ ਮੰਗਦੀ ਚੀਜ਼, ਉਹ ਜੋਤ ਦੂਜੇ ਚਲੀ ਗਈ, ਉਹ ਜੋਤ ਸ਼ਬਦ ਰੂਪ 'ਚ ਗੁਰੂ ਗ੍ਰੰਥ ਸਾਹਿਬ 'ਚ ਆ ਗਈ। ਅਤੇ ਕਮਾਲ ਦੀ ਗੱਲ, 10 ਸਰੀਰਾਂ ਵਿੱਚ ਬਸ ਇਹੀ ਸਮਝਾਉਂਦੇ ਰਹੇ ਵੀ ਤੈਨੂੰ ਇਹਦੇ ਲੜ ਲੈਣਾ, ਇਹਦੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੋ। ਸ਼ਬਦ ਦੀ ਮਹਾਨਤਾ ਤਾਂ ਗੁਰੂ ਨਾਨਕ ਸਾਹਿਬ ਦੇ ਵੇਲੇ ਵੀ ਹੈ। ਮੇਰੀ ਫਿਰ ਅਰਜ਼ ਹੈ, ਪੈਸੇ ਨਾਲ ਨਹੀਂ, ਜੇ ਅੱਗੇ ਵਧਣਾ ਹੈ ਗਿਆਨ ਅਤੇ ਹੁਨਰ ਬਹੁਤ ਜ਼ਰੂਰੀ ਹੈ। ਮਹਾਰਾਜ ਨੇ ਕਿਹਾ ਕਿੰਨਾ ਸਾਵੀ ਤੋਲ, ਮੈਂ ਆਪਣੇ ਬਰਾਬਰ ਕੰਚਨ ਸਿਓ ਪਾਈਐ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਮਹਾਰਾਜ ਨੇ ਫਰਮਾਇਆ ਜੋ ਤੋ ਪ੍ਰੇਮ ਖੇਲਣ ਕਾ ਚਾਹੋ, ਕਿ ਨਾ ਸਾਵੀ ਤੋਲ ਆਪਣਾ ਭੇਟ ਕਰ, ਜੋ ਤੋ ਪ੍ਰੇਮ ਖੇਲਣ ਕਾ ਚਾਹੋ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਤਰੀਜੈ। ਇਹਦੇ ਇੱਕ ਸ਼ਹੀਦੀ ਦੇ ਅਰਥ ਨੇ, ਇੱਕ ਸਮਰਪਣ ਦੇ ਨੇ, ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਂ ਨਾ ਕੀਜੈ। ਗੁਰੂ ਸਾਹਿਬ ਕਹਿੰਦੇ ਖੰਭ ਵੀ ਕਾਂਦੜੇ ਜੇ ਲਹਾਂ, ਕਿ ਨਾ ਸਾਵੀ ਤੋਲ ਤਨ ਜੜਾਈ ਆਪਣੇ। ਹੁਣ ਇੱਕ ਗੱਲ ਹੋਰ ਸੁਣਿਓ, ਜਦੋਂ ਦੇ ਹੀ ਦਿੱਤਾ ਆਪਣੇ ਬਰਾਬਰ, ਫਿਰ ਤਨ ਕਿਹੜਾ ਰਹਿ ਗਿਆ ਜੀ? ਜਿਹੜੀ ਚੀਜ਼ ਵੇਚ ਹੀ ਦਿੱਤੀ, ਕਿ ਨਾ ਸਾਵੀ ਤੋਲ, ਹੁਣ ਆਹ ਕੀ ਆ ਗਿਆ ਵਿੱਚੋਂ? ਤਨ ਜੜਾਈ ਆਪਣੇ। ਕਿਉਂਕਿ ਜਦੋਂ ਤਨ ਮਨ ਧਨ ਗੁਰੂ ਨੂੰ ਦੇ ਦਿੱਤਾ ਨਾ, ਉਦੋਂ ਜਿਹੜੀ ਗੁਰੂ ਨੇ ਦਾਤ ਦਿੱਤੀ ਸੱਚੀ, ਜੇ ਆਪਣਾ ਤਾਂ ਕੁਛ ਰਿਹਾ ਹੀ ਨਹੀਂ, ਉਸ ਤਨ ਦੇ ਨਾਲ ਹੀ ਸਿਮਰਨ ਅਤੇ ਸੇਵਾ ਦੇ ਪੰਖ ਜੋੜ ਦਿੱਤੇ, ਅਤੇ ਪਿਆਰਿਓ ਉਸ ਪਿਆਰ ਦੇ ਪੰਖ ਨਾਲ ਹੀ ਆਤਮਕ ਉਡਾਰੀ ਮਿਲੀ ਹੈ। ਜਿਵੇਂ ਆਂਡਾ ਕਦੀ ਉੱਡਦਾ ਨਹੀਂ ਤੁਸੀਂ ਦੇਖਿਆ, ਕਦੇ ਦੇਖਿਆ ਜੀ ਆਂਡਾ ਉੱਡਦਾ ਹੋਵੇ? ਖੋਲ ਟੁੱਟੇਗਾ ਅਤੇ ਆਂਡੇ 'ਚੋਂ ਪੰਛੀ ਬਾਹਰ ਨਿਕਲ ਕੇ ਉੱਡਦਾ ਹੈ, ਆਂਡੇ ਨਹੀਂ ਉੱਡਦੇ ਹੁੰਦੇ। ਆ ਜਿੱਦਣ ਮੈਂ ਮੇਰੀ ਦਾ ਖੋਲ ਟੁੱਟੇਗਾ ਅਤੇ ਅੰਦਰ ਦੀ ਉਡਾਰੀ ਮਿਲਣੀ ਹੈ, ਨਹੀਂ ਤਾਂ ਜਿਹੜੇ ਖੋਲ ਦੇ ਵਿੱਚ ਅਸੀਂ ਜਿਉਂਦੇ ਪਏ, 'ਚ ਉਡਾਰੀ ਕੋਈ ਨਸੀਬ ਨਹੀਂ ਹੋਣੀ। ਤਨ ਜੜਾਈ ਆਪਣੇ, ਆਪਣੇ ਤਨ ਨਾਲ ਜੋੜ ਕੇ ਲਾਹ, ਸੋ ਸੱਜਣ ਟੋਲ, ਸੋ ਉਹ ਸੱਜਣ ਪਰਮਾਤਮਾ ਵਾਹਿਗੁਰੂ ਮੈਂ ਲੱਭ ਲਵਾਂ, ਪਰ ਆਪਣਾ ਭੇਟ ਕਰਕੇ ਅਖੀਰਲਾ ਬਚਨ ਰਹਿ ਗਿਆ ਗੁਰਮੁਖ ਨੂੰ, ਧਿਆਨ ਨਾਲ ਸੁਣਿਓ। ਸੱਜਣ ਸੱਚਾ ਪਾਤ ਸਾਹ, ਇੱਥੇ ਮੈਂ ਕਰਜ਼ ਕਰਨੀ ਹੈ ਵੀ ਇਹ ਖਾ ਵਿਸ਼ਾ ਹੈ, ਖਾਹੇ ਨੂੰ ਔਂਕੜ ਲੱਗੀ, ਤੁਸੀਂ ਪੜ੍ਹ ਰਹੇ ਹੋ, ਇਹਨੂੰ ਖੋੜਾ ਨਹੀਂ ਬਣਾਉਣਾ। ਜਿਵੇਂ ਕਿ ਕਹੀ ਸੱਜਣ ਸ਼ਾਹ ਹੋ, ਪਲੀਜ਼ ਵੇਖੋ ਇਹ ਜਿਹੜੀ ਮਾਤਰਾ ਹੈ ਵਾਹਿਗੁਰੂ, ਇਹ ਜਿਹੜੀ ਇਹ ਔਂਕੜ ਲੱਗਾ, ਇਹ ਲਘੂ ਹੈ। ਸੱਜਣ ਸੱਚਾ ਪਾਤਸ਼ਾਹ,
ਸਿਰ ਸ਼ਾਹਾਂ ਦੇ। ਹਾਂ, ਇਹ ਕਿਉਂਕਿ ਅਕਸਰ ਸਾਰੇ ਸਿੰਘ ਜਦੋਂ ਹੁਕਮਨਾਮਾ ਲੈਂਦੇ ਇਹ ਸਾਰੀ ਪੜ੍ਹਦੇ, ਸੱਜਣ ਸੱਚਾ ਪਾਤਸ਼ਾਹੋ ਸਿਰ ਸ਼ਾਹਾਂ ਦੇ, ਦੇ ਨਹੀਂ ਪੜ੍ਹਨਾ। ਫਿਰ ਬੇਨਤੀ, ਦੁਲਾਵਾਂ ਬੋਲਣੀਆਂ ਮੈਂ ਇਸ ਕਰਕੇ ਕਹਿ ਰਿਹਾ, ਅਕਸਰ ਪੜ੍ਹਿਆ ਜਾਂਦਾ ਦੇ ਬੋਲ ਜਾਂਦੇ, ਨਹੀਂ ਇੱਥੇ ਦੇ। ਜਿਵੇਂ ਇੱਕ ਪਾਠ ਹੈ ਨਾ ਜੀ ਸਵਈਆ, ਇਹ ਗੁਰੂ ਅੰਗਦ ਸਾਹਿਬ ਦੀ ਸਿਫਤ ਦਾ, ਅਮੈਂ ਦ੍ਰਿਸ਼ ਸ਼ੁਭ ਕਰਿਆ ਖਰਾ ਅਗ ਪਾਪ ਸਕਲ ਮਲ, ਉਹਦੇ ਵਿੱਚ ਬਚਨ ਹੁੰਦਾ ਹੈ ਸੋ ਕਹੋ ਟਲ ਗੁਰ ਸੇਵੀ ਹੈ, ਸੋ ਅਤੇ ਸਾਰੇ ਹੋੜਾ ਬੋਲਦੇ ਆ ਸੋ ਕਹੋ ਟਲ ਗੁਰ ਦੇਵੀ ਹੈ। ਆਪ ਜੀ ਦਰਸ਼ਨ ਕਰਕੇ ਦੇਖਿਓ, ਉੱਥੇ ਸੱਸੇ ਨੂੰ ਔਂਕੜ ਪਾਈ ਗੁਰੂ ਜੀ ਨੇ, ਸੋ ਕਹੋ ਟਲ ਗੁਰ ਸੇਵੀ ਹੈ, ਐਨੀ ਸਹਿ ਸੁਭਾਏ। ਇੱਥੇ ਦੇ ਪਾਠ ਨਹੀਂ ਕਰਨਾ, ਦੈ ਹੈ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੈ ਸ਼ਾਹ, ਸੱਜਣ ਜਿਹੜਾ ਅੱਗੇ ਨਿਬਲਣ ਵਾਲਾ, ਇਹਦੇ ਅਰਥ ਸਤਿਗੁਰੂ ਰੂਪ ਹੋਣਗੇ ਪਰਮੇਸ਼ਵਰ। ਸੱਜਣ ਕਿਹੜਾ? ਇੱਕ ਸੱਜਣ ਤਾਂ ਦੁਨੀਆਂ ਦੇ ਨਾ, ਉਹ ਸੱਜਣ ਸਹੀ ਨਾਲ ਮੈਂ ਚੱਲਦਿਆਂ ਨਾਲ ਚਲਨ, ਜਿੱਥੇ ਲੇਖਾਂ ਮੰਗੀਆਂ ਥਿੱਥੇ ਖੜੇ ਦਿਸਨ, ਆਦਿ ਮੱਧ ਜੋ ਅੰਤ ਨਿਵਾਹੈ ਸੋ ਸੱਜਣ ਮੇਰਾ ਮਨ ਚਾਹੇ, ਜਿਹੜਾ ਆਦਿ ਅੰਤ ਅਤੇ ਮੱਧ 'ਚ ਨਾਲ ਖਲੋਤਾ ਉਹ ਸੱਜਣ। ਸੁਣਿਓ, ਸੱਜਣ ਕਿਹੜਾ ਸੱਜਣ ਜੀ? ਮਹਾਰਾਜ ਕਹਿੰਦੇ ਸੱਚਾ ਪਾਤਸ਼ਾਹ, ਸੱਚਾ ਝੂਠਾ ਨਹੀਂ। ਇਹਦਾ ਮਤਲਬ ਸੱਚੇ ਨੇ ਇੱਕ ਗੁੰਜਾਇਸ਼ ਰੱਖ ਦਿੱਤੀ ਵੀ ਝੂਠੇ ਵੀ ਹੁੰਦੇ ਨੇ। ਸਤਿਗੁਰੂ ਸੱਚਾ ਪਾਤਸ਼ਾਹ ਹੈ, ਦੁਨਿਆਵੀ ਬਾਦਸ਼ਾਹ ਕੂੜੇ ਨੇ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿੰਨੇ ਸ਼ਾਹੂਕਾਰ ਨੇ, ਜਿੰਨੇ ਜਗੀਰਦਾਰ ਨੇ, ਜਿੰਨੇ ਰਾਜੇ ਨੇ, ਇਹਨਾਂ ਸਾਰਿਆਂ ਦਾ ਸ਼ਾਹ ਦਾ ਸ਼ਾਹ ਜਿਹੜਾ ਨਾ ਸਮਰੱਥ ਸਤਿ। ਬੱਚੇ ਥੋੜ੍ਹਾ ਜਿਹਾ ਬਹਿ ਜਾਓ ਪਲੀਜ਼। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਅੱਗੇ ਮਹਾਰਾਜ ਕਹਿੰਦੇ ਜਿਸ ਪਾਸ ਬੈਠਿਆਂ ਸੋਹੀ ਹੈ। ਫਿਰ ਬੇਨਤੀ ਹੈ, ਚਲੋ ਮੈਨੂੰ ਇਹ ਨਹੀਂ, ਮੈਂ ਸੱਚੀ ਮਾਂ ਲਾਈਵ ਚੱਲ ਰਿਹਾ ਕਿ ਇਹ ਕਾਂ ਜੀ ਮੈਨੂੰ ਬੜਾ ਗੁਰਬਾਣੀ ਦਾ ਸ਼ੁੱਧ ਉਚਾਰਨ ਕਹਿੰਦਾ, ਮੈਂ ਮਹਾਰੇ ਦੀ ਜੂਰੀ 'ਚ ਕਹਿੰਦਾ ਸਾਨੂੰ ਕੋਈ ਪਤਾ ਨਹੀਂ ਗੁਰੂ ਸਮਰੱਥਕ ਹੈ, ਪਰ ਫਿਰ ਵੀ ਜਿਸ ਪਾਸ ਅੱਗੇ ਹੈ ਬੈਠਿਆਂ, ਬੈਠਿਆਂ ਨਹੀਂ ਹੈਗਾ, ਹਾ ਇਹਨੂੰ ਸਿਹਾਰੀ ਲੱਗੀ ਨਾਲ। ਅਕਸਰ ਬੱਬੇ ਤੇ ਦਲਾਵਾਂ ਪਾ ਕੇ, ਠੱਠਾ ਤੇ ਕੰਨਾਂ ਪਾ ਕੇ ਬੈਠਿਆ ਜਾਂ ਐੜਾ ਵਿੱਚ ਨਹੀਂ ਪਿਆਰਿਓ, ਜਿਸ ਪਾਸ ਬੈਠਿਆਂ ਹਾਂ ਹਾਂ ਨਹੀਂ ਵਿੱਚੋਂ ਛੱਡਣਾ, ਜਿਸ ਪਾਸ ਬੈਠਿਆਂ ਅੱਗੇ ਸੋਹੀ ਹੈ। ਕਈ ਸੱਜਣ ਸੋਹੀਏ ਪੜੀ ਜਾਂਦੇ ਆ, ਮੈਂ ਕੰਨਾਂ ਨੇ ਸੁਣਿਆ, ਮੈਂ ਲਫ਼ਜ਼ ਗਲਤ ਨਹੀਂ ਪੜਾਂਗਾ, ਉਹ ਸੋਹੀਏ ਨੂੰ ਸੋਹੀਆ ਪੜੀ ਜਾਂਦੇ ਆ। ਸੱਜਣ ਸੱਚਾ ਪਾਤਸ਼ਾਹ, ਪਾਤਸ਼ਾਹ ਦਾ ਪਾਤਸ਼ਾਹ ਵਾਹਿਗੁਰੂ ਸਤਿਗੁਰੂ, ਜਿਹਦੇ ਸਾਹਮਣੇ ਕੋਈ ਬਾਦਸ਼ਾਹ ਨਹੀਂ, ਜਿਸ ਪਾਸ ਬੈਠਿਆਂ ਸੋਹੀਏ, ਉਹ ਗੁਰਮੁਖੋ ਏਦੋਂ ਵੱਡਾ ਕੋਈ ਪਾਤਸ਼ਾਹ ਨਹੀਂ, ਉਹ ਸਤਿਗੁਰੂ ਹੈ ਜਿਹਦੇ ਕੋਲ ਬੈਠਿਆਂ ਸਿੱਖਾ ਤੇਰੀ ਇੱਜ਼ਤ ਕਈ ਗੁਣਾ ਵੱਧ ਹੋ ਜਾਣੀ, ਤੇਰੀ ਸ਼ੋਭਾ ਹੋਵੇਗੀ, ਸੱਚੀ ਮੁੱਚੀ ਸੋਹਣਾ ਲੱਗੇਗਾ ਗੁਰੂ ਕੋਲ ਬਹਿਗਾ। ਜਿਸ ਪਾਸ ਬੈਠਿਆਂ ਸੋਹੀਏ, ਅਗਲੀ ਗੱਲ ਜੀ, ਸਭਨਾ ਦਾ ਵੇਸਾਹ, ਵੇਸਾਹ ਵੇਸਾਹ ਦਰ ਤੇ ਵਿਸ਼ਵਾਸ ਪਾਤਰ, ਇਸ ਨੂੰ ਫਿਰ ਸੁਣਿਓ, ਕੋਈ ਬੰਦਾ ਬੈਠਾ ਨਹੀਂ ਕਹਿ ਸਕਦਾ ਨਹੀਂ ਗੁਰੂ ਮੇਰਾ ਵਿਸ਼ਵਾਸ ਪਾਤਰ ਨਹੀਂ। ਗੁਰਮੁਖੋ ਕਰੋੜਾਂ ਸਿੱਖ ਗੁਰੂ ਕੋਲ ਬੈਠੇ ਹੋਣ, ਕਰੋੜਾਂ ਦੇ ਕਰੋੜਾਂ ਕਹਿਣਗੇ ਕਿ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਉਹ ਸਾਡੇ ਲਈ ਵਿਸ਼ਵਾਸ ਕੋਈ ਹੈ ਹੀ ਨਹੀਂ। ਥੋੜ੍ਹੀ ਜਿਹੀ ਇੱਥੇ ਮੈਂ ਇੱਕ ਦੋ ਬੇਨਤੀਆਂ ਕਰਨੀਆਂ, ਧਿਆਨ ਨਾਲ ਸੁਣਿਓ, ਕਿ ਅਸੀਂ ਸਾਰੇ ਕਹਿੰਦੇ ਹਾਂ ਚਵਰ ਛਤਰ ਤਖਤ ਦੇ ਮਾਲਕ, ਕੋਈ ਬੁਲਾਰਾ ਬੋਲਦਾ ਚਵਰ ਛਤਰ ਤਖਤ ਦੇ ਮਾਲਕ, ਗੁਰਮੁਖੀ ਕਾਰਨ ਕੀ? ਇਹ ਲਫ਼ਜ਼ ਹੈ ਪਾਤਸ਼ਾਹ ਤੇ ਇੱਕ ਲਫ਼ਜ਼ ਹੈ ਬਾਦਸ਼ਾਹ, ਥੋੜ੍ਹਾ ਜਿਹਾ ਸੁਣਿਓ, ਪਾਤਸ਼ਾਹ ਤੇ ਬਾਦਸ਼ਾਹ ਅਰਥ ਦੋਨੋਂ, ਪਾਤ ਦਾ ਲਫ਼ਜ਼ੀ ਅਰਥ ਹੈ ਜੀ ਤਖਤ। ਫਿਰ ਬੇਨਤੀ, ਉਂਝ ਪਾਤ ਦਾ ਅਰਥ ਪਵਿੱਤਰ ਵੀ ਹੁੰਦਾ, ਪਾਤਸ਼ਾਹ ਪਾਤ ਦਾ ਮੀਨ ਹੋ ਗਿਆ ਤਖਤ, ਤੇ ਸ਼ਾਹ ਦਾ ਅਰਥ ਮਾਲਕ, ਪਾਤਸ਼ਾਹ ਦਾ ਲਫ਼ਜ਼ੀ ਅਰਥ ਹੈ ਜਿਹੜਾ ਤਖਤ ਦਾ ਮਾਲਕ ਹੈ, ਇਹ ਸ਼ਬਦ ਹੈ ਬਾਦਸ਼ਾਹ। ਬਾਦ ਦਾ ਲਫ਼ਜ਼ੀ ਅਰਥ ਝਗੜਾ ਨਹੀਂ ਇੱਥੇ ਕਰਨਾ, ਬਾਦ ਦਾ ਅਰਥ ਹੈ ਤਖਤ ਤੇ ਸ਼ਾਹ ਦਾ ਅਰਥ ਮਾਲਕ। ਪਿਆਰਿਓ ਯਾਦ ਰੱਖਿਓ, ਦੁਨੀਆਂ 'ਚ ਬੜੇ ਪਾਤਸ਼ਾਹ ਹੋਏ, ਪਰ ਸਿੱਖੋ ਗੁਰੂ ਗ੍ਰੰਥ ਸਾਹਿਬ ਤੇ ਤੁਹਾਡੇ ਗੁਰੂ ਸਾਡੇ ਵਰਗਾ ਹੋਰ ਕੋਈ ਪਾਤਸ਼ਾਹ ਨਹੀਂ। ਇਹਨੂੰ ਥੋੜ੍ਹਾ ਜਿਹਾ ਯਾਦ ਰੱਖੋ, ਸਭ ਤੋਂ ਪਹਿਲਾਂ ਬਾਣੀ 'ਚ ਤਾਂ ਹੋਇਆ, ਮੈਂ ਇਹ ਲਾਈਵ ਕਹਿ ਰਿਹਾ, ਸਭ ਤੋਂ ਪਹਿਲਾਂ ਗੁਰੂ ਨਾਨਕ ਨੂੰ ਪਾਤਸ਼ਾਹ ਸ਼ਬਦ ਬਾਬਾ ਸ੍ਰੀ ਚੰਦ ਨੇ ਕਿਹਾ ਸੀ।
पातशाह कीजै नानक आरता कीजै नानक शाह का शाह पातशाह के पातशाह का। महाराज ने कहा दुनिया का कोई बादशाह नहीं कि पातशाह केवल परमात्मा है। आ दो मैं उदाहरण सिर्फ देनिया ने, भावें चलो लाइव बंद भी हो जाए पर मैं कथा चलाई रखनी चली जाएगा। हाँ जी देखो गुरु हरगोबिंद साहब का मैं पिछले दिनों तो बहुत जिक्र कर रहा, बड़े प्रेम के बचन उन्होंने। महाराज जहांगीर मिलता है आगरे जाते सतगुरु, आगरे जो पहुँचते तो नाल जहांगीर भी है। इतने एक सिख सी जिहदा काम सी कोई चोखा मीर नहीं, सिर्फ घा खोदरदा सी, घा कटदा ते लोकां दे घोड़ियां नूं वेच के ना अपनी रोटी चलांदा सी। उहनूं कोई प्रचारक सिख गुरमुख मिल गया, उहने नाम वल जोड़ दिता वी भाई उह कहिंदा मैं तां गरीब हाँ। उह कहिंदा रूहानीयत च मेरी गरीबी दा की अर्थ, आ शब्द पढ़िया कर। उहने बाणी नाल जोड़ दिता, जपजी साहिब शुरू करता, बाणी पढ़न लग पिया, सिमरन करन लग पिया, चेटक लग गई। पर गरीबी इन्नी सी अमृतसर जा के दर्शन किवें करे, पिछों घर नहीं रोटी नहीं चलनी। तो उन्हें जदों गल करनी मेरे गुरु हरगोबिंद साहब सतगुरु ने, मेरा गुरु नानक साहब का घर मेरा पातशाह का घर है। जदों सतगुरु आगरे गए ना जी, ये सज्जन घा वढ़ रहा सी, किसे जा के क्या बिरह च रहना भी जिस गुरु दियां तू बातां सुनाना तैनूं पता है आगरे आए हुए ने। कहिंदा नहीं जी मैनूं पता नहीं। कहिंदे गुरु हरगोबिंद साहब इत्थे आए हुए ने। प्यारे रात नींद नहीं पई, सवेरे उठिया। ये सारिया ने इस घटना का जिक्र किया। मैं बेनती कर रहा गुरु वर्गा केड़ा पातशाह जी, पर शर्त होवे इत्थे साडी बदकिस्मती उत्थे गुरु ग्रंथ साहब की हजूरी च झूठे बंदियां दियां सिफतां करी जांदे आ, इन्हां नूं इग्नोर करी जांदे आ। जिहड़ा बंदे की सिफत करेगा एक दिन मरेगा, जिहड़ा रब दियां सिफतां करेगा उहदी कोई पिट नहीं ला सकेगा। उहनां कहा जी सतगुरु आए ने, सवेरे उठिया जी अमृत वेले उहने बाणी जो नियम सी इको दम हरा हरा त्रेल पई सी, तुपिया हुआ घा कोई तीला सुक्का नहीं खरा, एक एक तीला कट्ठा करके लाया कि गुरु हरगोबिंद साहब के घोड़े नूं मैं घा महाराज जी नूं भेटा करांगा घोड़े लई। दूजी गल जी उहने बहुत मेहनत करके टके कट्ठे कीते, एक टका कुछ कहिंदे ने, एक टका नगद सी ते घा प्रेम च भिजा होया चला गया। उन्हें कितने महाराज के दर्शन थोड़ा पहला किए, सामने तंबू लगा, शस्त्रधारी बंदे खलोते, मन चाहे शायद ये ने इतिहास कहिंदा सीधा पहला तू नेड़े ना जान देना, कहिंदा मैं पातशाह नूं मिलना आया। वह असल जहांगीर का तंबू सी, मैं पातशाह नूं मिलना आया। वह कहिंदे नहीं इत्थे तू नहीं मिल सकता। जदों अंदर गए घा की गठ ते टका रख के ना कलगी उन्हें भी लाई जहांगीर ने, कहन लगे कोई नहीं बंद हो जाएगा पता नहीं कोई नहीं। अच्छा भी उन्हें कहा जी ये महाराज मैनू जन्म मरण तो बचा लो, सतगुरु मैं धन मंगन नहीं आया, मैं घा खोद के तू किरत दिती मैं ओदे च राजी खां, पर मेरे मरण वेले ना सच्चे पातशाह मैनू तू सांभली, तेरे तो बिना मैनू किसे नहीं बचाना जमदूत तो। हुण जहांगीर नूं कंब गया भी एक ही मंगता है, पर उन्हें एक ईमानदारी की, उन्हें क्या सिखा मैं बादशाह हाँ, मैं पातशाह नहीं, मैं हिंदुस्तान के तख्त का मालिक हाँ, पातशाह तो देख याद रखो। इन्नी युरत उन्हें दूजी गल ही नहीं की, घा की गठ चुकी तो टका चुकया। बादशाह ने कहा गुस्ताख जड़ी चीज अगे बादशाह के भेट रख दी चुकी दी नहीं। उन्हें कहा यह बादशाह नहीं, ये गुरु नानक साहब लिए है, तेरे लिए नहीं। बादशाह ने कहा तू भेटा देनी ये दे बदले तेन मोहर देना सोने दियाँ, तू छड़ दे टका ते घा दी गठ, बादशाही तुहीन है। उस घा खोदन वाले का अंदर देखो कहिंदा बादशाह हुण मुगलां दा राज है, तुहाडे तो पहला लोधी राज करदे सन, कि लोधियां दे राज दी करंसी तुहाडे राज चलेगी। वो कहिंदा ना
ਮੁਗਲਾਂ ਦੇ ਰਾਜ ਵਿੱਚ ਸਿਰਫ ਮੁਗਲ ਹੀ ਨੋਟ, ਮੁਗਲ ਹੀ ਕਰੰਸੀ ਕਹਿ ਲਓ ਜਾਂ ਮੁਗਲੀ ਸਿੱਕਾ ਚੱਲੇਗਾ। ਉਹ ਕਹਿੰਦਾ ਗੱਲ ਸੁਣ ਓਏ, ਤੂੰ ਪੰਡਾ ਬੰਨ ਕੇ ਮੈਨੂੰ ਹੀਰੇ ਮੋਤੀ ਦੇ ਦੇ ਦੇ, ਜਿੱਥੇ ਭਾਵਨਾ ਦਾ ਟਕਾ ਤੇ ਘਾਹ ਦੀ ਗੰਢ ਚੱਲਣੀ ਉੱਥੇ ਸੋਨਾ ਨਹੀਂ ਉਚਲਦਾ। ਉਹ ਚੁੱਕ ਕੇ ਲੈ ਆਇਆ। ਹਾਲਾਂਕਿ ਜਹਾਂਗੀਰ ਨੇ ਪਹਿਲਾਂ ਇਤਰਾਜ਼ ਕੀਤਾ, ਕਿਉਂ ਪਾਤਸ਼ਾਹ ਕਹਿੰਦੇ ਆ? ਗੁਰੂ ਸਾਹਿਬ ਦੇ ਚਰਨਾਂ ਰੱਖ ਕੇ ਕਹਿੰਦਾ ਮੈਂ ਭੁੱਲ ਗਿਆ ਹਾਂ। ਕਹਿੰਦੇ ਮਹਾਰਾਜ ਅੱਗੇ ਲੈਣ ਆਏ ਗੁਰੂ ਹਰਗੋਬਿੰਦ ਸਾਹਿਬ, ਆਪ ਗੱਠ ਚੁੱਕੀ। ਜਹਾਂਗੀਰ ਦੇਖਦਾ, ਮਹਾਰਾਜ ਕਹਿੰਦੇ ਨੇ ਅਸੀਂ ਕਿਸੇ ਨੂੰ ਕਹਿੰਦੇ ਨਹੀਂ, ਬਸ ਆਹ ਵੇਖ ਇਸ ਸਿੱਖ ਦੇ ਅੰਦਰ ਕਿੰਨੀ ਭਾਵਨਾ ਹੈ। ਮੈਂ ਫਿਰ ਵੀ ਬੇਨਤੀ ਕਰਾਂ ਗੁਰਮੁਖੋ, ਗੁਰੂ ਵਰਗਾ ਕੋਈ ਪਾਤਸ਼ਾਹ ਨਹੀਂ,